ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆ। ਇੱਕ ਓਂਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ। ਗੁਰਬਾਣੀ ਦਾ ਉਪਦੇਸ਼ ਹੈਗਾ, ਗਿਆਨ ਦਾ ਸਾਗਰ ਹੈਗਾ, ਰਤਨਾਂ ਨਾਲ ਭਰਪੂਰ ਹੈਗਾ, ਗੁਣਾਂ ਦੇ ਨਾਲ ਭਰਪੂਰ ਹੈਗਾ। ਜਿਹੜਾ ਸੰਤ ਹੈ, ਜਿਹੜਾ ਸੱਚ ਨੂੰ ਚਾਹੁਣ ਵਾਲਾ ਹੈਗਾ, ਉਹ ਇਹਦੇ ਵਿੱਚੋਂ ਅੰਮ੍ਰਿਤ ਦੀਆਂ ਘੁੱਟਾਂ ਭਰਦਾ ਹੈ ਜਾਂ ਅੰਮ੍ਰਿਤਮਈ ਗਿਆਨ ਲੈਂਦਾ ਹੈ ਅਤੇ ਉਸ ਨੂੰ ਪਤਾ ਗੁਰਬਾਣੀ ਦੇ ਉਪਦੇਸ਼ ਬਾਰੇ ਲੱਗ ਜਾਂਦਾ ਹੈ ਕਿ ਸੱਚ ਜਿਹੜਾ ਉਹਦੇ ਕੋਲੋਂ ਦੂਰ ਨਹੀਂ ਆ, ਤੇਰੇ ਅੰਦਰ ਹੈ, ਬਾਹਰ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਸ਼ਬਦ ਵੀ ਆਉਂਦਾ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੈ ਤਿਨਾ ਹੱਥ ਚੜ੍ਹਿਆ ਰਾਮ। ਗੁਰਬਾਣੀ ਦਾ ਉਪਦੇਸ਼ ਹੈ ਉਹ ਰਤਨਾਂ ਨਾਲ ਭਰਿਆ ਹੈਗਾ ਅਤੇ ਜਿਹੜੀ ਬਾਣੀ ਹੈਗੀ ਆ ਉਹ ਗੁਰਬਾਣੀ ਹੈ, ਗਿਆਨ ਬਾਣੀ ਹੈਗੀ ਆ। ਜਿਹੜਾ ਇਹਨੂੰ ਗਿਆਨ ਬਾਣੀ ਸਮਝ ਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈਗਾ, ਇਹਨੂੰ ਵਿਚਾਰਨ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਜਿਹੜਾ ਰਾਮ ਬਾਰੇ ਪਤਾ ਲੱਗ ਜਾਂਦਾ ਕਿ ਸਭੇ ਘਟ ਜਿਹੜਾ ਰਾਮ ਬੋਲੇ ਕਿਹਾ ਗਿਆ, ਉਹਦਾ ਜਿਹੜਾ ਅੰਦਰ ਵਾਲਾ ਮੂਲ ਹੈ, ਪ੍ਰਭ ਹੈ, ਗੋਬਿੰਦ ਹੈ, ਉਹਨੂੰ ਕਿਹਾ ਗਿਆ ਹੈ। ਅਤੇ ਜਦੋਂ ਉਹਨੂੰ ਕਿਸੇ ਨੂੰ ਸਮਝ ਲੱਗ ਗਿਆ ਕਿ ਜਿਹੜਾ ਤੇਰਾ ਮੂਲ ਹੈਗਾ ਉਹ ਹੀ ਰਾਮ ਹੈਗਾ, ਉਹਨੂੰ ਹੀ ਤੂੰ ਖੋਜਣਾ ਹੈ, ਤਾਂ ਫਿਰ ਉਹ ਬਾਹਰ ਦੇ ਸਾਰੇ ਤਰੀਕੇ ਛੱਡ ਕੇ ਉਹਦੇ ਵੱਲ ਧਿਆਨ ਦੇਵੇਗਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੇਗਾ ਕਿ ਗੁਰਬਾਣੀ ਵਿੱਚ ਇਹਦੇ ਬਾਰੇ ਕੀ ਲਿਖਿਆ ਹੈ। ਜਿਵੇਂ ਜੇ ਉਹ ਸਮਝੇਗਾ ਅਤੇ ਉਹਦੇ ਵਿੱਚ ਉਹਨੂੰ ਗਿਆਨ ਮਿਲੇਗਾ ਅਤੇ ਜਿਹੜਾ ਗਿਆਨ ਮਿਲਦਾ ਹੈ, ਇਹ ਜਿਹੜੀ ਸ਼ਬਦੀ ਵਿਚਾਰ ਹੈ, ਇਹਨੂੰ ਬੁੱਝਦਾ ਜਿਹੜਾ ਆਪਣਾ ਮੂਲ ਹੈ। ਇਸ ਤਰ੍ਹਾਂ ਦੋ ਮਿਲ ਕਾਰਜ ਉਪਜੇ ਰਾਮ ਨਾਮ ਸੰਜੋਗ। ਇਹ ਦੋਨਾਂ ਦੇ ਮਿਲਣ ਨਾਲ ਜਿਹੜਾ ਕਾਰਜ ਇਹ ਪੂਰਾ ਹੋਣਾ ਹੈਗਾ ਅਤੇ ਫਿਰ ਜਿਹੜਾ ਰਾਮ ਦੇ ਨਾਲ ਸੰਜੋਗ ਜਿਹੜਾ ਹੈਗਾ, ਜਿਹੜਾ ਉਹਦੇ ਤੋਂ ਵਿਛੜਿਆ ਹੈਗਾ। ਜਿਵੇਂ ਕੋਈ ਦੋ ਭਰਾ ਆਪਸ ਵਿੱਚ ਵਿਛੜੇ ਕਿਤੇ ਇੱਕ ਸਾਲਾਂ ਬੱਧੀ ਦੂਰ ਚਲੇ ਜਾਂਦੇ ਹਨ, ਜਦੋਂ ਉਹਨਾਂ ਨੂੰ ਗਿਆਨ ਹੁੰਦਾ ਹੈ ਕਿ ਇਹ ਤਾਂ ਮੇਰਾ ਭਰਾ ਹੀ ਹੈ, ਤਾਂ ਉਹ ਕਿੰਨਾ ਖੁਸ਼ ਹੋ ਕੇ ਉਹਦੇ ਗਲੇ ਨਾਲ ਮਿਲਦਾ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਹੈ, ਚਿੱਤ ਅਤੇ ਉਹ ਆਪਣਾ ਮਨ ਜਿਹੜਾ ਹੈਗਾ, ਧਿਆਨ ਹੈਗਾ, ਦੋਨੇ ਇੱਕ ਦੂਜੇ ਤੋਂ ਵਿਛੜੇ ਹੈਗੇ ਵਿਚਾਰਾਂ ਕਰਕੇ। ਪਰ ਜਦੋਂ ਇਹ ਸੱਚ ਨੂੰ ਸਮਝਦੇ ਹੈਗੇ ਤਾਂ ਇਹਨਾਂ ਨੂੰ ਇੱਕ ਦੂਸਰੇ ਬਾਰੇ ਗਿਆਨ ਹੁੰਦਾ ਹੈ, ਤਾਂ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਜਿਹੜੀ ਮਨ ਨੂੰ ਪਤਾ ਲੱਗਦਾ ਕਿ ਮੈਂ ਜੋ ਵੀ ਹਾਂ ਉਹ ਆਪਣੇ ਚਿੱਤ ਕਰਕੇ ਹਾਂ, ਆਪਣੇ ਮੂਲ ਕਰਕੇ ਹਾਂ। ਜੇ ਮੇਰਾ ਮੂਲ ਨਹੀਂ ਤਾਂ ਮੈਂ ਵੀ ਨਹੀਂ ਹੈਗਾ। ਨਾ ਮਨ ਤੋਹੇ ਨਾ ਤਨ ਤੋਹੇ, ਮਾਇਆ ਮੋਹ ਵਿਆਪਿਆ ਧੋ। ਅਸਲ ਵਿੱਚ ਨਾ ਮਨ ਹੈਗਾ ਅਤੇ ਨਾ ਤਨ ਹੈਗਾ, ਇਹ ਤਾਂ ਮਾਇਆ ਦੇ ਵਿਚਾਰਾਂ ਕਰਕੇ ਪੈਦਾ ਹੋਈ ਸ਼ਕਤੀ ਹੈਗੀ ਆ। ਪਰ ਸ਼ਕਤੀ ਪੈਦਾ ਕਿਹਦੇ ਵਿੱਚ ਹੋਈ ਹੈ? ਸੱਚ ਵਿੱਚ ਹੀ ਪੈਦਾ ਹੋਈ ਹੈ। ਅਤੇ ਪਰ ਜਿਹੜਾ ਅਸਲੀ ਜਿਹੜਾ ਇਹਦਾ ਮੂਲ ਹੈਗਾ, ਹੁਕਮ ਦੇ ਨਾਲ ਇਹਨੂੰ ਸਰੀਰ ਮਿਲਿਆ ਹੈ ਅਤੇ ਇਹਦੇ ਮੂਲ ਦੇ ਵਿੱਚ ਸੱਚ ਨੂੰ ਸਮਝਣ ਦੀ ਇੱਛਾ ਹੈਗੀ ਆ। ਪਰ ਜਦੋਂ ਇਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋ ਜਾਂਦੀ, ਦੋ ਹੋ ਜਾਂਦੇ ਹੈਗੇ। ਇੱਕੋ ਹੀ ਬੰਦਾ ਹੈਗਾ ਜਾਂ ਇੱਕੋ ਹੀ ਆਪਣਾ ਜਿਹੜਾ ਮੂਲ ਹੈਗਾ, ਪਰ ਉਹਦਾ ਜਿਹੜਾ ਮਨ ਹੈਗਾ ਮਾਇਆ ਵਿੱਚ ਫਸ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ, ਨਾਨਕ ਮੂਰਤ ਚਿਤਰ ਜਿਉ, ਛਾੜਤ ਨਾਹਿਨ ਭੀਤ। ਕਿ ਜਿਹੜਾ ਮਨ ਹੈ ਇਹ ਮਾਇਆ ਵਿੱਚ ਰਮਿਆ ਹੋਇਆ ਹੈ, ਇਹਦੇ ਵਿੱਚੋਂ ਨਿਕਲ ਨਹੀਂ ਰਿਹਾ। ਅਤੇ ਨਾਨਕ ਜੀ ਕਹਿੰਦੇ ਜਿਵੇਂ ਕੋਈ ਚਿੱਤਰ ਹੈਗਾ, ਉਹਨੂੰ ਕਿਸੇ ਕੰਧ 'ਤੇ ਲਾ ਦੇਈਏ ਗਲੂ ਦੇ ਨਾਲ ਜਾਂ ਗੂੰਦ ਦੇ ਨਾਲ, ਦੁਬਾਰਾ ਉਹਨੂੰ ਲਾਉਣ ਦੀ ਕੋਸ਼ਿਸ਼ ਕਰੀਏ ਤਾਂ ਉਹ ਫਟ ਜਾਊਗਾ, ਪਰ ਉਹ ਲਿਥੇਗਾ ਨਹੀਂ। ਇਸੇ ਤਰ੍ਹਾਂ ਜਿਹੜਾ ਮਨ ਹੈਗਾ, ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੇ ਸੋ ਬਿਨਸ ਬਨਾਸਾ। ਜਿਹੜੀ ਵੀ ਚੀਜ਼ ਦਿਖਾਈ ਦਿੰਦੀ ਅੱਖਾਂ ਦੇ ਨਾਲ, ਜੇ ਉਹ ਸੁੰਦਰ ਲੱਗਦੀ ਹੈ ਤੁਹਾਨੂੰ, ਤਾਂ ਤੁਹਾਨੂੰ ਉਹਨੂੰ ਪਾਉਣ ਦੀ ਚਾਹ ਹੁੰਦੀ ਹੈ। ਇਸ ਕਰਕੇ ਮਨ ਜਿਹੜਾ ਹੈਗਾ ਛੱਡਦਾ ਨਹੀਂ ਹੈਗਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖਨਲੀ ਧੋਤੀ ਨਾ ਹੋਵੇ, ਜੇ ਸੋ ਧੋਵਣ ਪਾਹੇ। ਕਿ ਇਹਨੂੰ ਹਰੇਕ ਜਨਮ ਵਿੱਚ ਜਦੋਂ ਇਹ ਸਰੀਰ ਨੂੰ ਛੱਡਦਾ ਹੈ ਅਤੇ ਇਹਨੂੰ ਦੁੱਖ ਫੀਲ ਕਰਦਾ ਹੈਗਾ, ਅਤੇ ਇਸ ਕਰਕੇ ਹਰੇਕ ਜਨਮ ਦੀ ਇਹਦੇ ਨਾਲ ਮੈਲ ਲੱਗਦੀ, ਇਹਨੂੰ ਹੁਕਮ ਦਾ ਵਿਰੋਧ ਹੋ ਜਾਂਦਾ, ਮਲੀਨਤਾ ਲੱਗਦੀ ਹੈ। ਇਸ ਕਰਕੇ ਇਹ ਅੱਗੇ ਤੋਂ ਅੱਗੇ ਜ਼ਿਆਦਾ ਕਾਲਾ ਹੋਈ ਜਾਂਦਾ ਜਿੰਨਾ ਚਿਰ ਇਹ ਹੁਕਮ ਦਾ ਵਿਰੋਧ ਕਰਦਾ ਹੈਗਾ। ਕਹਿੰਦੇ ਜਿਸ ਤਰ੍ਹਾਂ ਜਿਹੜਾ ਇੱਕ ਕੋਹਲੂ ਵਾਲਾ ਹੁੰਦਾ, ਉਹਦੀ ਤੇਲ ਕੱਢਦਾ, ਉਹਨੂੰ ਸਾਫ਼ ਕਰਨ ਵਾਲੀ ਕੱਪੜਾ ਹੁੰਦਾ, ਉਹਦੇ ਵਿੱਚ ਤੇਲ ਦਾ ਰਚਿਆ ਹੁੰਦਾ, ਉਹਨੂੰ ਜਿੰਨੀ ਵਾਰੀ ਮਰਜ਼ੀ ਧੋ ਲਓ ਤਾਂ ਉਹਦੇ ਵਿੱਚੋਂ ਤੇਲ ਨਹੀਂ ਕੱਢਿਆ ਜਾ ਸਕਦਾ। ਇਸੇ ਤਰ੍ਹਾਂ ਮਨ ਦੇ ਵਿੱਚ ਜਿਹੜੀ ਹੈਗੀਆਂ ਮਾਇਆ ਦੀਆਂ ਇੱਛਾਵਾਂ ਹੈਗੀਆਂ, ਇਹਨਾਂ ਨੂੰ ਛੱਡਦਾ ਨਹੀਂ ਹੈਗਾ। ਮਨ ਧੋਵੋ ਸ਼ਬਦ ਲਾਗੋ, ਹਾਸਿਓ ਰਹੋ ਚਿਤ ਲਾਏ। ਇਸ ਲਈ ਮਨ ਨੂੰ ਧਰੋਣ ਦਾ ਤਰੀਕਾ ਹੈਗਾ
ਸ਼ਬਦ ਦੇ ਨਾਲ ਜਿਹੜੇ ਇਹਦੇ ਵਿਚਾਰਾਂ ਨੂੰ ਚੇਂਜ ਕੀਤਾ ਜਾਵੇ, ਜਿਹੜਾ ਬਾਹਰਮੁਖੀ ਧਿਆਨ ਉਹ ਅੰਤਰਮੁਖੀ ਧਿਆਨ ਕੀਤਾ ਜਾਵੇ। ਸੱਚ ਦੇ ਨਾਲ ਇਹ ਹੁਕਮ ਵਿੱਚ ਚੱਲਣ ਦੀ ਜਿਹੜੀ ਪ੍ਰਕਿਰਿਆ ਉਹ ਇਹ ਮੰਨ ਲਵੇ, ਤਾਂ ਇਹਦਾ ਜਾ ਕੇ ਇਹ ਧੋਤਾ ਜਾ ਸਕਦਾ। ਹੋਰ ਕੋਈ ਤਰੀਕਾ ਨਹੀਂ ਹੈ, ਉਹਦੇ ਨਾਲ ਤਾਂ ਮੈਲ ਵੱਧਦੀ ਹੀ ਹੈ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਬਰ ਮੈਂ ਹੰਸ ਪ੍ਰਾਨਪਤੀ ਪਾਵੈ। ਹਰ ਰਸ ਕਹਿ ਲਓ, ਨਾਮ ਰਸ ਕਹਿ ਲਓ, ਸੱਚ ਦਾ ਗਿਆਨ ਕਹਿ ਲਓ, ਇਹਦੀ ਚੁਗ ਚੁਗਦੇ ਹੈਗੇ। ਅਤੇ ਇਹਦੀ ਜਿਹੜੀ ਚੋਗ ਚੁਗਣੀ ਆ, ਜਿਹੜੀ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਨੀ ਹੈ, ਇਹ ਜਿਹੜਾ ਆਪਣਾ ਮੂਲ ਨੂੰ ਵੀ ਪਾਉਂਦੀ ਹੈ ਅਤੇ ਹੁਕਮ ਨੂੰ ਵੀ ਪਾਉਂਦੀ ਹੈ, ਕਿਉਂਕਿ ਆਪਾਂ ਇਸੇ ਕੰਮ ਲਈ ਆਏ ਹਾਂ। ਅਤੇ ਜਿਹੜਾ ਇਹ ਸਰਵਰ ਜਿਹੜਾ ਆਪਣਾ ਹਿਰਦਾ ਹੈ, ਇਹ ਸਰਵਰ ਹੈਗਾ, ਇਹਦੇ ਵਿੱਚ ਹੰਸ ਹੈਗਾ, ਆਪਣਾ ਜਿਹੜਾ ਮੂਲ ਹੈਗਾ। ਅਤੇ ਇਸ ਤਰ੍ਹਾਂ ਉਹਨੂੰ ਪ੍ਰਾਣਪਤੀ ਮਿਲਦਾ ਹੈ। ਜੇ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ ਅਤੇ ਉਹਨੂੰ ਸੱਚ ਦਾ ਗਿਆਨ ਹੁੰਦਾ ਹੈ। ਸੱਚ ਦੇ ਗਿਆਨ ਹੋਣ ਨਾਲ ਉਹਨੂੰ ਜਿਹੜਾ ਪ੍ਰਾਣਪਤੀ, ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੋ। ਜਿਹੜਾ ਜੀਵ ਦਾ ਆਧਾਰ ਆਪਣਾ ਮੂਲ ਹੈਗਾ, ਪਰ ਆਪਣੇ ਮੂਲ ਦਾ ਜਿਹੜਾ ਆਧਾਰ ਹੈਗਾ ਉਹ ਸੱਚ ਹੈਗਾ। ਇਸ ਕਰਕੇ ਜੇ ਆਪਾਂ ਸੱਚ ਦਾ ਗਿਆਨ ਲੈ ਰਹੇ ਹਾਂ, ਉਹਦੇ ਗਿਆਨ ਵਿੱਚ ਵਾਧਾ ਕਰ ਰਹੇ ਹਾਂ, ਉਹਦੀ ਸੇਵਾ ਕਰ ਰਹੇ ਹਾਂ। ਅਤੇ ਜੇ ਆਪਾਂ ਮਾਇਆ ਦੇ ਗਿਆਨ ਪਿੱਛੇ ਭੱਜ ਰਹੇ ਹਾਂ, ਤਾਂ ਫਿਰ ਆਪਾਂ ਉਹਨੂੰ ਝੂਠ ਦਾ ਗਿਆਨ ਦੇ ਰਹੇ ਹਾਂ। ਝੂਠ ਦੇ ਗਿਆਨ ਦੀ ਉਹਨੂੰ ਲੋੜ ਨਹੀਂ ਹੈ, ਉਹ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਇਸੇ ਕਰਕੇ ਆਪਣਾ ਜਿਹੜਾ ਮਨ ਪਰੇਸ਼ਾਨ ਹੈ। ਜੇ ਮਨ ਪਰੇਸ਼ਾਨ ਤਾਂ ਉਹਦਾ ਹੀ ਮਨ ਹੈਗਾ। ਇਸ ਕਰਕੇ ਸਰਬਰ ਮੈਂ ਹੰਸ ਪ੍ਰਾਨਪਤੀ ਪਾਵੈ। ਮੂਲ ਵਿੱਚ ਧਿਆਨ ਲਾਵਾਂਗੇ, ਸੱਚ ਦਾ ਗਿਆਨ ਲਵਾਂਗੇ, ਉਹਦੇ ਗਿਆਨ ਵਿੱਚ ਵਾਧਾ ਹੋਊਗਾ। ਕਹਿੰਦੇ ਕਿਆ ਬੱਗ ਬੱਪੜਾ ਛੱਪੜੀ ਨਹਾਈ, ਕੀਚੜ ਡੂਬੇ ਮੈਲ ਨਾ ਜਾਈ। ਕਹਿੰਦੇ ਕੀ ਵਿਚਾਰਾ ਜਿਹੜਾ ਬੱਗ ਬਗਲਾ ਹੈਗਾ ਅਤੇ ਉਹ ਬੱਪਰਾ ਹੈਗਾ ਅਤੇ ਛੱਪੜੀਆਂ ਵਿੱਚ ਨਹਾਉਂਦਾ ਹੈਗਾ। ਅਤੇ ਛੱਪੜੀ ਵਿੱਚ ਨਹਾਉਣ ਨਾਲ ਕੀ ਹੁੰਦਾ, ਉਹਦੇ ਵਿੱਚ ਜਿਹੜੀ ਚੁੰਝ ਡੁੱਬਦੀ ਹੈਗੀ ਤਾਂ ਉਹਦੇ ਨਾਲ ਮੈਲ ਲੱਗਦੀ ਹੈ। ਰਹਾਓ। ਹੁਣ ਇੱਥੇ ਜਿਹੜਾ ਬੱਗ ਬੱਪੜਾ ਛੱਪੜੀ ਨਹਾਏ, ਇਹ ਕੋਈ ਇਹ ਨਹੀਂ ਗੱਲ ਨਹੀਂ ਹੈ ਕਿ ਇੱਕ ਬਗਲਾ ਹੈਗਾ ਅਤੇ ਉਹ ਛੱਪੜੀ ਵਿੱਚ ਨਹਾਉਂਦਾ, ਨਹਾਉਣ ਦੇ ਨਾਲ ਉਹਦੀ ਜਿਹੜੀ ਚੁੰਝ ਮੈਲੀ ਹੋ ਜਾਂਦੀ ਹੈ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਜੀਆਂ ਘੁੱਟ ਘੁੱਟ ਮਾਰਦੇ ਬੱਗੇ ਨਾ ਕਹੀਆਂ। ਹੁਣ ਜਿਹੜੇ ਚਿੱਟ ਕੱਪੜੇ ਕੀ ਇਹ ਸੰਤ ਹੈਗੇ ਆ, ਜਿੰਨੀਆਂ ਵੀ ਸੰਪਰਦਾਵਾਂ ਹੈਗੀਆਂ, ਆ ਜਿੰਨੇ ਵੀ ਸੋ ਕਾਲਡ ਨਿਰਮਲੇ ਹੈ ਜਾਂ ਜਿਹੜੇ ਵੀ ਸਾਖੀਆਂ ਦਾ ਪ੍ਰਚਾਰ ਕਰਦੇ ਹੈਗੇ ਆ, ਸੂਰਜ ਗ੍ਰੰਥ ਦਾ ਪ੍ਰਚਾਰ ਕਰਦੇ, ਪੰਥ ਪ੍ਰਕਾਸ਼ ਦਾ ਪ੍ਰਚਾਰ ਕਰਦੇ ਹੈਗੇ ਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਹੈਗਾ ਗਿਆਨ ਹੈਗਾ ਉਹ ਸਰੀਰਾਂ ਬਾਰੇ ਹੈਗਾ। ਜਿਹੜੀ ਦਿਸਦੀ ਚੀਜ਼ ਹੈ, ਇਤਿਹਾਸ ਦੀ ਗੱਲ ਕਰਦੇ ਹਨ। ਅਤੇ ਉਹਦੇ ਨਾਲ ਕੀ ਹੁੰਦਾ ਹੈਗਾ, ਕਿਉਂਕਿ ਉਹ ਪਹਿਲਾਂ ਜੇ ਕਿਸੇ ਨੇ ਕੁਛ ਗਲਤ ਲਿਖ ਦਿੱਤਾ ਹੈਗਾ, ਗਿਆਨ ਦੀ ਵਿਚਾਰ ਨਹੀਂ ਕਰਦੇ, ਉਹ ਖੜਾ ਗਿਆਨ ਹੈ। ਜਿਹੜਾ ਖੜਾ ਕੋਈ ਵੀ ਛੱਪੜ ਦਾ ਪਾਣੀ ਜਿਹੜਾ ਹੁੰਦਾ ਹੈ, ਉਹ ਮੁਸ਼ਕ ਮਾਰਨ ਲੱਗ ਜਾਂਦਾ। ਇਸੇ ਕਰਕੇ ਜਿਹੜਾ ਆਪਣੇ ਵਿਦਵਾਨਾਂ ਦਾ ਗਿਆਨ ਹੈ ਉਹ ਮੁਸ਼ਕ ਮਾਰ ਰਿਹਾ ਹੈਗਾ। ਮੁੜ ਮੁੜ ਉਹੀ ਸਾਖੀਆਂ ਸੁਣਾਈ ਜਾ ਰਹੇ ਹੈਗੇ, ਕਿਸੇ ਦੀ ਵੀ ਖੋਜ ਨਹੀਂ ਹੈਗੀ ਹੈ। ਇਸ ਤਰ੍ਹਾਂ ਇਹ ਚਿੱਕੜ ਵਿੱਚ ਡੁੱਬਦੇ ਹੈਗੇ ਆ ਅਤੇ ਇਹਨਾਂ ਦੀ ਮੈਲ ਇਹਦੇ ਨਾਲ ਜਾ ਨਹੀਂ ਸਕਦੀ, ਸਗੋਂ ਕੋਈ ਮੈਲ ਵੱਧਦੀ ਹੈ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ, ਤੱਤੇ ਸਾਰ ਨਾ ਜਾਣੀ। ਤੱਤੇ ਸਾਰ ਨਾ ਜਾਣੀ, ਗੁਰੂ ਬਾਝੋ ਤੱਤੇ ਸਾਰ ਨਾ ਜਾਣੀ। ਕਿ ਸਿਮਰਤ ਸ਼ਾਸਤਰ ਜਿਹੜੇ ਸੀ ਪੁੰਨ ਪਾਪ ਦੀ ਵਿਚਾਰਧਾਰਾ ਸੀ, ਅਤੇ ਉਹਦੇ ਨਾਲ ਜਿਹੜਾ ਤੱਤ ਦੀ ਸਮਝ ਨਹੀਂ ਆ ਸਕਦੀ। ਜੇ ਆਪਾਂ ਕਿਸੇ ਦੀ ਸਾਖੀ ਸੁਣਾਉਂਦੇ ਹਾਂ, ਅਤੇ ਜੇ ਕਿਸੇ ਨੇ ਡਾਕਟਰ ਬਣਨਾ ਤਾਂ ਉਹਨੂੰ ਥਿਊਰੀ ਪੜ੍ਹਨੀ ਪਊਗੀ। ਇਸੇ ਤਰ੍ਹਾਂ ਜੇ ਕਿਸੇ ਨੇ ਬ੍ਰਹਮ ਗਿਆਨ ਲੈਣਾ ਹੈ, ਜੋ ਗੁਰ ਕਹਿਆ ਸੋ ਕਾਰ ਕਮਾਵੇ, ਗੁਰ ਕੀ ਕਰਨੀ ਕਾਹੇ ਧਾਵੇ। ਜੇ ਹੁਣ ਗੁਰੂਆਂ ਨੇ ਸਾਨੂੰ ਗੁਰਬਾਣੀ ਦਾ ਉਪਦੇਸ਼ ਦਿੱਤਾ, ਇਹਨੂੰ ਸਮਝਣਾ, ਇਹਨੂੰ ਮੰਨਣ ਲਈ ਕਿਹਾ, ਅਤੇ ਆਪਾਂ ਉਹਦੀਆਂ ਸਾਖੀਆਂ ਪੜ੍ਹੀ ਜਾਂਦੇ ਹਾਂ, ਤਾਂ ਉਹਦੇ ਨਾਲ ਜਿਹੜਾ ਹੈਗਾ ਆਪਾਂ ਨੂੰ ਤੱਤ ਗਿਆਨ ਨਹੀਂ ਮਿਲ ਸਕਦਾ। ਜਿਹੜਾ ਕੰਮ ਹੋਰ ਦੂਜੀਆਂ ਮੱਤਾਂ ਨੇ ਕੀਤਾ ਸੀ, ਅਸੀਂ ਵੀ ਉਹੀ ਕਰ ਰਹੇ ਹੈਗੇ। ਪਰ ਇਹ ਹੋਇਆ ਕਿਉਂ ਹੈਗਾ, ਕਿਉਂਕਿ ਜਿਹੜੇ ਦੂਸਰੀਆਂ ਮੱਤਾਂ ਚਾਹੁੰਦੀਆਂ ਨਹੀਂ ਹੈਗੀਆਂ ਕਿ ਸੱਚ ਉੱਪਰ ਆਵੇ। ਜੇ ਸੱਚ ਉੱਪਰ ਆ ਗਿਆ ਤਾਂ ਜਿਹੜੀਆਂ ਝੂਠੀਆਂ ਮੱਤਾਂ ਹੁੰਦੀਆਂ ਹਨ, ਉਹਨਾਂ ਦੀ ਕੋਈ ਪੁੱਛ ਨਹੀਂ ਰਹਿੰਦੀ। ਇਸ ਕਰਕੇ ਉਹ ਛਪੜੀ ਗਿਆਨ ਜਿਹੜਾ ਹੈਗਾ, ਸਰੀਰਾਂ ਬਾਰੇ ਜਿਹੜਾ ਹੈਗਾ, ਉਹ ਗਿਆਨ ਮੱਤਾਂ ਵਿੱਚ ਭਰ ਦਿੰਦੇ ਹਨ। ਅਤੇ ਜਿਹੜੇ ਲੋਕ ਵਿਚਾਰੇ ਹੁੰਦੇ, ਕਹਿੰਦੇ ਲੋਕ ਨਿੰਦੇ ਬੱਪੜੇ ਜਿਨ ਮਨ ਨਾਹੀਂ ਗਿਆਨ। ਜਿਹਨਾਂ ਦੇ ਮਨ ਵਿੱਚ ਗਿਆਨ ਨਹੀਂ ਹੈਗਾ, ਉਹਨਾਂ ਨੂੰ ਲੱਗਦਾ ਹੈ ਕਿ ਜੋ ਕੁਛ ਚੱਲ ਰਿਹਾ ਹੈਗਾ ਗੁਰਦੁਆਰਿਆਂ ਵਿੱਚ, ਜਾਂ ਜੋ ਕੁਛ ਪ੍ਰਚਾਰ ਵਿੱਚ ਦੱਸ ਰਹੇ ਖਰੇ ਇਹੋ ਹੀ ਸੱਚ ਹੈਗਾ। ਪਰ ਜਦੋਂ ਉਹਨਾਂ ਦੇ ਕੁਐਸਚਨਾਂ ਦਾ ਕੋਈ ਆਨਸਰ ਨਹੀਂ ਮਿਲਦਾ, ਅਤੇ ਫਿਰ ਉਹ ਇਸ ਸਿੱਖ ਧਰਮ ਨੂੰ ਛੱਡ ਕੇ ਦੂਸਰੇ ਲੋਕ ਈਸਾਈ ਕਿਉਂ ਬਣ ਰਹੇ ਹੈਗੇ, ਕਿਉਂਕਿ ਅਸੀਂ ਝੂਠ ਦਾ ਹੀ ਪ੍ਰਚਾਰ ਕੀਤਾ ਹੈਗਾ। ਗੁਰਦੁਆਰਿਆਂ 'ਚ ਚਲੇ ਜਾਓ, ਸਵੇਰੇ ਸ਼ਾਮ ਕਦੀ ਵੀ ਕੋਈ ਗੁਰਬਾਣੀ ਦੇ ਸ਼ਬਦ ਦੀ ਵਿਆਖਿਆ ਕੋਈ ਸੁਣੀ ਹੋਵੇ ਜਾਂ ਕਰਦੇ ਹੋਣ, ਜੇ ਕਰਨਗੇ ਵੀ ਤਾਂ ਉਹ ਟੀਕਿਆਂ ਤੋਂ ਪੜ੍ਹ ਕਰਦੇ ਹਨ। ਪਰ ਜੋ ਅਸਲੀ ਗੁਰਬਾਣੀ ਦਾ ਉਪਦੇਸ਼ ਹੈ, ਉਹਦੀ ਗੱਲ ਇਹਨਾਂ ਨੂੰ ਪਤਾ ਹੀ ਨਹੀਂ ਹੈਗੀ, ਤਾਂ ਕਰਨੀ ਤਾਂ ਕਿੱਥੋਂ ਹੈਗੀ ਆ। ਕਿਉਂਕਿ
ਲਵ ਦੇ ਨਾਲ ਜਿਹੜਾ ਮਾਇਆ ਦੇ ਨਾਲ ਇਹਨਾਂ ਨੂੰ ਮੋਹ ਹੈਗਾ, ਮਾਇਆ ਦੀਆਂ ਗੱਲਾਂ ਕਰਦੇ ਹਨ, ਲੋਕਾਂ ਨੂੰ ਉਹੀ ਸੁਣਾਉਂਦੇ ਹਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਹੁਣ ਉਹ ਗੱਲ ਸੱਚ ਦੇ ਗਿਆਨ ਦੀ ਕਰਦੇ ਹੀ ਆ ਬਾਣੀ, ਪਰ ਇਹ ਸ਼ਬਦ ਨੂੰ ਗਾਂ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਕਹਿੰਦੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਨਾਨਕ ਦਾਸ ਤਾਂ ਕਹਿ ਰਿਹਾ ਹੈਗਾ ਜਿਹਨੂੰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸੱਚ ਦੇ ਗਿਆਨ ਦੀ ਨਜ਼ਰ ਹੋਵੇ ਤਾਂ ਉਹਨੂੰ ਲੱਖ ਖੁਸ਼ੀਆਂ ਅਤੇ ਪਾਤਸ਼ਾਹੀਆਂ ਮਿਲਦੀਆਂ ਹਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਕੋਈ ਘਰਾਂ ਦੀ ਗੱਲ ਨਹੀਂ ਹੈ, ਕਿਸੇ ਨੂੰ ਘਰ ਮਿਲ ਗਏ, ਕਿਸੇ ਨੂੰ ਪ੍ਰੋਪਰਟੀ ਮਿਲ ਗਈ, ਇਹਦੀ ਗੱਲ ਨਹੀਂ ਹੈਗੀ। ਪਾਤਸ਼ਾਹੀਆਂ ਕਹਿੰਦੇ ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਹਨੂੰ ਜਿਹੜੀ ਗੁਰਬਾਣੀ ਦੀ ਸਮਝ ਹੈਗੀ ਆ, ਗੁਰਬਾਣੀ ਦੀ ਵਿਆਖਿਆ ਕਰਦਾ, ਉਹ ਪਾਤਸ਼ਾਹਾਂ ਦਾ ਭਾਸ਼ਾ ਗੁਰਬਾਣੀ ਉਹਨੂੰ ਕਹਿੰਦੀ ਹੈ, ਪਰ ਉਹ ਬੋਲਣ ਵਾਲੇ ਨੂੰ ਜਿਹੜਾ ਅੰਦਰ ਬੁਲਾਉਣ ਵਾਲਾ ਉਹਨੂੰ ਕਹਿੰਦੀ ਹੈਗੀ ਆ। ਅਤੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ, ਕਹਿੰਦੇ ਇੱਥੇ ਤਾਂ ਉੱਥੇ ਸੱਚ ਹੋਵੇ। ਹੁਣ ਜਿਹੜੀਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਗਾਂ ਇਹਦੇ ਨਾਲ ਕੀ, ਜਦੋਂ ਸਰੀਰ ਛੱਡ ਗਏ ਕਿਸੇ ਦੇ ਨਾਲ ਤਾਂ ਜਾਂਦੀਆਂ ਨਹੀਂ। ਇਸ 'ਤੇ ਇਹ ਸੱਚ ਕਿਵੇਂ ਹੋ ਗਿਆ ਕਿ ਗੁਰਬਾਣੀ ਕਹਿ ਰਹੀ ਹੈ ਜਿਹੜਾ ਘਰ ਮਿਲਿਆ ਹੈ, ਪ੍ਰੋਪਰਟੀ ਮਿਲੀ ਹੈ, ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਦੀ ਗੱਲ ਕਰ ਰਹੀ ਹੈ। ਗੁਰਬਾਣੀ ਨੂੰ ਵਿਚਾਰਦੇ ਨਹੀਂ, ਉਵੇਂ ਬੋਲੀ ਜਾਂਦੇ ਹੈਗੇ। ਇਸੇ ਕਰਕੇ ਜਿਹੜਾ ਹੈਗਾ ਗੁਰਬਾਣੀ ਦੇ ਵਿੱਚੋਂ ਜਿਹੜਾ ਤੱਤ ਹੈਗਾ ਉਹ ਲੋਪ ਹੋ ਗਿਆ ਹੈ। ਤੱਤ ਗਿਆਨ ਜਿਹੜਾ ਹੈਗਾ ਉਹਦੀ ਗੱਲ ਨਹੀਂ ਹੈਗੀ ਆ। ਇਸੇ ਕਰਕੇ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਪੋਖਰ ਨੀਰ ਬੁਲੋਈਏ ਨੈਣੂ ਨਹੀਂ ਰੀਸੇ, ਦੱਧ ਬੁਲੋਈਏ ਮਾਖਣ ਰੀਸੇ, ਕਿ ਜੇ ਛੱਪੜ ਦੇ ਪਾਣੀ ਨੂੰ ਬੁਲਾਵਾਂਗੇ ਉਹਦੇ ਵਿੱਚੋਂ ਮੱਖਣ ਨਹੀਂ ਆਉਣਾ, ਪਰ ਜੇ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈਗਾ, ਦਹੀਂ ਹੈਗਾ, ਇਹਨੂੰ ਬੁਲਾਵਾਂਗੇ ਇਹਦੇ ਵਿੱਚੋਂ ਮੱਖਣ ਤੱਤ ਗਿਆਨ ਮਿਲੂਗਾ। ਪਰ ਇਹ ਜ਼ਿਆਦਾ ਇਹਨਾਂ ਬਾਰੇ ਇਹੋ ਹੀ ਪੰਕਤੀ ਹੈ ਕਿ ਕਿਆ ਬੱਗ ਬੱਪੜਾ ਛੱਪੜੀ ਨਾ ਆਏ। ਇਹ ਛੱਪੜੀ 'ਚ ਨਹਾਉਣ ਵਾਲੇ ਹੈਗੇ ਆ, ਇਸ ਕਰਕੇ ਇਹ ਕੀਚੜ ਵਿੱਚ ਡੁੱਬੇ ਰਹਿੰਦੇ ਹੈਗੇ ਆ ਅਤੇ ਇਹਨਾਂ ਦੀ ਮੈਲ ਜਾਂਦੀ ਨਹੀਂ ਹੈ। ਇਹ ਇਹਨਾਂ ਦੀ ਨਹੀਂ ਜਾਂਦੀ ਤਾਂ ਜਿਹੜੇ ਸੁਣਨ ਵਾਲੇ ਉਹਨਾਂ ਦੀ ਕਿਵੇਂ ਚੱਲ ਜੂਗੀ। ਇਸ ਕਰਕੇ ਵੀ ਸੰਗਤ ਹੈ ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਗੁਰਬਾਣੀ ਜਿਹੜਾ ਉਪਦੇਸ਼ ਹੈ, ਗੁਰਬਾਣੀ ਨੂੰ ਆਪ ਪੜ੍ਹ ਕੇ ਉਹਨੂੰ ਬੁੱਝਣ ਦੀ ਕੋਸ਼ਿਸ਼ ਕਰੋ। ਪੜ੍ਹਿਆ ਨਾਹੀਂ ਭੇਦ ਬੁੱਝਿਆ ਪਾਵਣਾ। ਅਸੀਂ ਪੜ੍ਹਨ ਤੋਂ ਮਨਾ ਨਹੀਂ ਕਰਦੇ, ਅਸੀਂ ਕਹਿੰਦੇ ਪੜ੍ਹੋ ਪਰ ਨਾਲ ਉਹਨੂੰ ਵਿਚਾਰੋ ਵੀ। ਜੇ ਵਿਚਾਰਾਂਗੇ ਤਾਂ ਉਹਦੇ ਵਿੱਚੋਂ ਜਿਹੜਾ ਮੱਖਣ ਹੈਗਾ ਉਹਦੇ ਵਿੱਚੋਂ ਤੱਤ ਗਿਆਨ ਮਿਲੂਗਾ ਅਤੇ ਉਹਦੇ ਨਾਲ ਹੀ ਮਨ ਜਿਹੜਾ ਉਹ ਸ਼ਾਂਤ ਹੋ ਸਕਦਾ ਹੈਗਾ। ਕਹਿੰਦੇ ਜੈ ਤੇ ਉਪਜੀ ਤੈ ਮਿਲੀ ਪੀਵਤ ਮਰਦ ਨਾ ਲਾਗ। ਹੁਣ ਜਿਹੜੀ ਚੀਜ਼ ਜਿੱਥੋਂ ਪੈਦਾ ਹੁੰਦੀ ਆ, ਜੇ ਉਹਦੇ ਵਿੱਚੋਂ ਮਿਲ ਜਾਵੇ ਤਾਂ ਫਿਰ ਉਹਨੂੰ ਮੈਲ ਨਹੀਂ ਲੱਗਦੀ, ਕਿਉਂਕਿ ਜਿਹੜਾ ਮਨ ਹੈਗਾ ਇਹ ਚਿੱਤ ਵਿੱਚੋਂ ਪੈਦਾ ਹੋਇਆ, ਚਿੱਤ ਸੱਚ ਵਿੱਚੋਂ ਪੈਦਾ ਹੋਇਆ, ਚਿੱਤ ਸੱਚਾ ਹੀ ਹੈ ਅਤੇ ਸੱਚ ਨੇ ਸੱਚ ਵਿੱਚ ਮਿਲ ਕੇ ਹੀ ਜਿਹੜਾ ਉਹਦਾ ਛੁਟਕਾਰਾ ਹੋਣਾ ਹੈ। ਤਾਂ ਦੋ ਮਿਲਕਾਰ ਜੂਪ 'ਚ ਰਾਮ ਨਾਮ ਸੰਜੋਗ ਹੋਣਾ ਹੈਗਾ। ਰੱਖ ਰੱਖ ਚਰਨ ਧਰੇ ਵਿਚਾਰੀ, ਦੁਬਦਾ ਛੋੜ ਭੈ ਨਿਰੰਕਾਰੀ। ਹੁਣ ਜਿਹੜਾ ਵਿਚਾਰ ਕਰਨ ਵਾਲਾ ਉਹ ਦੇਖਦਾ ਕਿ ਸ਼ਬਦ ਵਿੱਚ ਕਹਿਣ ਦੀ ਕੀ ਗੁਰੂ ਸਾਹਿਬ ਨੇ ਕੀ ਕੋਸ਼ਿਸ਼ ਕੀਤੀ ਹੈ, ਕੀ ਗੱਲ ਸਮਝਾਈ ਹੈਗੀ। ਫਾਰੰਗ ਬਾਰ ਪ੍ਰਭ ਜਵੀ, ਮੁੜੋ ਕਿ ਉਹਨੂੰ ਕੋਸ਼ਿਸ਼ ਕਰਦਾ ਰਿੜਕਣ ਦੀ, ਸਮਝਣ ਦੀ ਕਿ ਕਿਤੇ ਮੈਨੂੰ ਭੁਲੇਖਾ ਤਾਂ ਨਹੀਂ ਲੱਗ ਰਿਹਾ। ਜਦੋਂ ਇੱਦਾਂ ਕਰੇਗਾ ਫਿਰ ਉਹ ਕਹਿੰਦੇ ਦੁਬਦਾ ਛੋੜ ਭੈ ਨਿਰੰਕਾਰੀ। ਜਿਵੇਂ ਜਿਵੇਂ ਸ਼ਬਦ ਦੀ ਵਿਚਾਰ ਕਰਦਾ ਹੈ ਫਿਰ ਉਹ ਦੁਬਦਾ, ਜਿਹੜੀ ਕੋਈ ਚੀਜ਼ ਉਹਨੂੰ ਗਲਤ ਲੱਗਦੀ ਹੈ, ਜਿਵੇਂ ਹੁਣ ਪਹਿਲਾਂ ਸਾਖੀਆਂ ਦੀ ਗੱਲ ਆਈ ਹੈਗੀ ਆ, ਝੂਠੇ ਇਤਿਹਾਸ ਦੀ ਗੱਲ ਹੈਗੀ ਆ, ਉਹਨੂੰ ਛੱਡਦਾ ਹੈ। ਛੱਡਣ ਤੋਂ ਬਾਅਦ ਉਹਨੂੰ ਫਿਰ ਨਿਰੰਕਾਰ ਦੀ ਸਮਝ ਆਉਂਦੀ ਹੈ, ਨਿਰੰਕਾਰ ਨੂੰ ਮੰਨਣ ਵਾਲਾ ਬਣ ਜਾਂਦਾ ਅਤੇ ਖੁਦ ਵੀ ਨਿਰੰਕਾਰ ਦਾ ਰੂਪ ਹੋ ਜਾਂਦਾ ਹੈਗਾ। ਜੀਵਤ ਸੋਈ ਜਿਨ ਜੀਵਤ ਜਪਿਆ, ਜਿਹਨੇ ਜਿਹੜਾ ਸੱਚ ਨੂੰ ਜਪਿਆ ਉਹੀ ਸੱਚਾ ਹੋ ਸਕਦਾ। ਜੇ ਝੂਠ ਨੂੰ ਜਪਾਂਗੇ, ਝੂਠ ਦਾ ਗਿਆਨ ਲਈ ਫਿਰਦੇ ਹਰੇਕ ਇੱਥੇ। ਅਤੇ ਇਸ ਕਰਕੇ ਜਿਹੜਾ ਹੈਗਾ ਮਨ ਸ਼ਾਂਤ ਨਹੀਂ ਹੋ ਰਿਹਾ। ਮਨ ਨੂੰ ਦੁੱਖਾਂ ਤਕਲੀਫਾਂ ਦਾ ਕਾਰਨ ਹੀ ਇਹ ਹੈ, ਸਾਡਾ ਜਿਹੜਾ ਗਿਆਨ ਹੈ ਉਹ ਸਹੀ ਨਹੀਂ ਹੈਗਾ। ਮਨ ਵਿੱਚ ਜਿਹੜੇ ਥੋਟ ਮਾਇਆ ਦੇ ਹੈਗੇ ਆ, ਉਹਦੇ ਕਰਕੇ ਮਨ ਦੁਖੀ ਰਹਿੰਦਾ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਵਚਨ ਹੈ, ਕਬੀਰ ਮਾਇਆ ਡੋਲਣੀ ਪਵਨ ਝਕੋਲਣ ਹਾਰ। ਮਾਇਆ ਡੋਲਣੀ ਹੈਗੀ ਆ ਅਤੇ ਇਹਦੇ ਨਾਲ ਜਿਹੜਾ ਧਿਆਨ ਲੱਗੂਗਾ ਉਹ ਵੀ ਡੋਲੂਗਾ। ਸੰਤੋਂ ਮਾਖਣ ਖਾਇਆ ਛਾਛ ਪੀਏ ਸੰਸਾਰ। ਜਿਹੜੇ ਸੰਤੋਂ ਮੱਖਣ ਖਾਂਦੇ, ਕਿਉਂਕਿ ਉਹ ਸ਼ਬਦ ਹੀ ਵਿਚਾਰ ਕਰਦੇ ਸੀ ਕਿ ਮੱਖਣ ਖਾਂਦੇ ਹੈਗੇ। ਜਿਹੜੇ ਸੰਸਾਰੀ ਹੈਗੇ ਅਤੇ ਉਹ ਮਾਇਆ ਦੇ ਗਿਆਨ ਦੀ ਵਿਚਾਰ ਕਰਦੇ ਆ, ਅਤੇ ਇਸ ਕਰਕੇ ਉਹ ਛਾਛ ਭਾਵ ਉਹਨਾਂ ਨੂੰ ਜਿਹੜੀ ਹੈ ਲੱਸੀ ਮਿਲਦੀ ਹੈਗੀ ਆ, ਜਿਹਦੇ ਵਿੱਚ ਕੋਈ ਤੱਤ ਨਹੀਂ ਹੁੰਦਾ। ਲੱਸੀ ਵਿੱਚੋਂ ਆਪਾਂ ਮੱਖਣ ਕੱਢਿਆ ਹੁੰਦਾ, ਵਿੱਚ ਛਿੱਦੀਆਂ ਹੀ ਹੁੰਦੀਆਂ ਹੈਗੀਆਂ। ਮੁਕਤੀ ਪਦਾਰਥ ਹਰ ਰਸ ਚਾਖੈ, ਆਵਣ ਜਾਣ ਰਹੇ ਗੁਰ ਰਾਖੈ। ਹੁਣ ਮੁਕਤ ਪਦਾਰਥ ਜਿਹੜਾ ਹੈਗਾ, ਹਰ ਰਸ ਹੈਗਾ, ਨਾਮ ਰਸ ਹੈਗਾ, ਉਹ ਚੱਖਦੇ ਹੈਗੇ। ਹੁਣ ਗਿਆਨ ਪਦਾਰਥ ਜਿਹੜਾ ਹੈਗਾ, ਜਦੋਂ ਕਿਸੇ ਨੂੰ ਗਿਆਨ ਹੁੰਦਾ ਹੈ ਕਿ ਇਹ ਚੀਜ਼ ਚੰਗੀ ਹੈ, ਇਹ ਚੀਜ਼ ਮਾੜੀ ਹੈ, ਜੇ ਤਾਂ ਉਹ ਔਗਣ ਛੋੜ ਕੇ ਗੁਣ ਕਰੋ, ਔਗਣ ਛੋੜ ਗੁਣ ਕਰੇ ਐਸੇ ਤੱਤ ਪ੍ਰਾਵੋ। ਜੇ ਔਗਣਾਂ ਨੂੰ ਛੋੜ ਕੇ ਗੁਣ ਪਰਾਉਂਦਾ ਹੈ ਅਤੇ ਗੁਣ ਪੈਦਾ ਕਰਦਾ ਹੈ, ਉਹਦੇ ਨਾਲ ਉਹ ਮੁਕਤ ਪਦਾਰਥ, ਉਹਨੂੰ ਮੁਕਤੀ ਦਾ ਪਦਾਰਥ ਮਿਲ ਜਾਂਦਾ, ਭਾਵ ਉਹਨੂੰ ਸਮਝ ਆ ਜਾਂਦੀ ਹੈ ਅਤੇ ਉਹ ਸੱਚ ਦੇ ਗਿਆਨ ਨੂੰ ਚੱਖਦਾ ਹੈਗਾ ਉਹ।
ਫਿਰ ਉਹਦਾ ਆਵਣ ਜਾਣ ਰਹਿ ਜਾਂਦਾ ਹੈਗਾ। ਆਉਣਾ ਜਾਣਾ ਹੈਗਾ ਅਗਿਆਨਤਾ ਕਰਕੇ। ਜਦੋਂ ਆਉਣਾ ਜਾਣਾ ਮੁੱਕ ਜਾਂਦਾ ਹੈਗਾ, ਕਹਿੰਦੇ ਗੁਰ ਰਾਖੇ, ਜਿਹੜਾ ਆਪਣਾ ਮੂਲ ਹੈਗਾ ਉਹਨੂੰ ਸੱਚ ਦੀ ਸਮਝ ਆ ਗਈ। ਉਹਨੂੰ ਸੱਚ ਦੀ ਸਮਝ ਆਉਣ ਦੇ ਨਾਲ ਜਿਹੜਾ ਇਹ ਮਨ ਜਿਹੜਾ ਆਉਣ ਜਾਣ ਤੋਂ ਬਚ ਜਾਂਦਾ ਹੈਗਾ। ਅਤੇ ਗੁਰ ਰਾਖੇ ਭਾਵ ਗਿਆਨ ਨੇ ਇਹਦੀ ਰੱਖਿਆ ਕੀਤੀ ਹੈ। ਤਾਂ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਕਿਉਂਕਿ ਜਿਹੜਾ ਵੀ ਆਪਣਾ ਗਿਆਨ ਹਿਰਦੇ ਵਿੱਚ ਆਪਣੇ ਹੈ ਸੱਚ ਦਾ, ਉਹਨੇ ਆਪਣੀ ਸਹਾਇਤਾ ਕਰਨੀ ਆ। ਸਰਵਰ ਹੰਸਾ ਛੋੜ ਨਾ ਜਾਏ, ਪ੍ਰੇਮ ਭਗਤੀ ਕਰ ਸਹਿਜ ਸਮਾਏ। ਹੁਣ ਜਿਹੜੇ ਹੰਸ ਹੁੰਦੇ ਹਨ, ਹੰਸ ਦਾ ਮਤਲਬ ਕੋਈ ਜਾਨਵਰ ਨਹੀਂ ਹੈਗਾ। ਇੱਥੇ ਮਤਲਬ ਹੈ ਜਿਹੜਾ ਗੁਰਸਿੱਖ ਹੁੰਦੇ ਆ। ਗੁਰਸਿੱਖ ਹੈ ਜਿਹੜੇ ਉਹ ਗੁਰਬਾਣੀ ਦੇ ਉਪਦੇਸ਼ ਨੂੰ ਛੱਡ ਕੇ ਨਹੀਂ ਜਾਂਦੇ ਹੈਗੇ। ਗੁਰਬਾਣੀ ਇੱਕ ਸਰਵਰ ਹੈਗਾ, ਸਰੋਵਰ ਹੈਗਾ, ਜਾਂ ਪਹਿਲਾਂ ਸਾਗਰ ਕਿਹਾ ਹੈਗਾ। ਅਤੇ ਉਹਨੂੰ ਜਿਹੜੇ ਸਿੱਖ, ਜਿਹੜੇ ਗੁਰਸਿੱਖ ਹੁੰਦੇ, ਸਿੱਖ ਤਾਂ ਜਿਹੜਾ ਕੋਈ ਕਿਤੇ ਕੋਈ ਮੜੀਆਂ 'ਤੇ ਫਿਰਦਾ, ਕੋਈ ਕਿਤੇ ਮੱਥੇ ਟੇਕਦਾ ਫਿਰਦਾ, ਕਿਸੇ ਦਾ ਕੋਈ ਗੁਰੂ ਆ, ਉਹ ਸਿੱਖ ਹੈਗਾ, ਗੁਰਸਿੱਖ ਨਹੀਂ ਹੈ। ਜਿਹਦੇ ਕੋਲ ਗੁਰਬਾਣੀ ਦਾ ਉਪਦੇਸ਼ ਆ ਉਹ ਗੁਰਸਿੱਖ ਹੈਗਾ। ਹੁਣ ਜਿਹੜੇ ਗੁਰਸਿੱਖ ਹੁੰਦੇ ਹੈਗੇ ਆ, ਉਹ ਗੁਰਬਾਣੀ ਨੂੰ ਇਲਾਵਾ ਹੋਰ ਕਿਸੇ ਗਿਆਨ ਦੇ ਪਿੱਛੇ ਨਹੀਂ ਜਾਂਦੇ ਹੈਗੇ। ਗੁਰਬਾਣੀ ਨੂੰ ਹੀ ਸਰਵ ਉੱਤਮ ਮੰਨਦੇ ਹੈਗੇ ਆ, ਕਿਉਂਕਿ ਗੁਰਬਾਣੀ ਵਿੱਚ ਸੱਚ ਹੈਗਾ। ਹੋਰ ਦੂਸਰੇ ਜਿਹੜੇ ਗ੍ਰੰਥ ਹੈਗੇ ਆ, ਵੇਦਾਂ ਵਿੱਚ ਨਾਮ ਹੈਗਾ ਉੱਤਮ, ਪਰ ਹੋਰ ਜਿਹੜੇ ਸੋ ਕਾਲਡ ਵਿਦਵਾਨਾਂ ਦੇ ਲਿਖੇ ਆ ਉਹਨਾਂ ਵਿੱਚ ਸੱਚ ਨਹੀਂ ਹੁੰਦਾ ਹੈਗਾ। ਉਹਨਾਂ ਪਿੱਛੇ ਨਹੀਂ ਜਾਂਦੇ। ਇਸ ਕਰਕੇ ਉਹ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦੇ ਹੈਗੇ ਆ। ਕਹਿੰਦੇ ਪ੍ਰੇਮ ਭਗਤੀ ਕਰ ਸਹਿਜ ਸਮਾਏ। ਹੁਣ ਪ੍ਰੇਮ ਭਗਤੀ ਕੀ ਹੈ? ਜਿਹੜਾ ਹੁਕਮ ਦੇ ਵਿੱਚ ਚੱਲਣਾ ਹੈਗਾ ਉਹ ਪ੍ਰੇਮਾ ਭਗਤੀ ਹੈਗੀ ਆ। ਜੇ ਕਿਸੇ ਨਾਲ ਪ੍ਰੇਮ ਹੋਊਗਾ ਤਾਂ ਉਹਦੇ ਬਾਰੇ ਜਾਣਕਾਰੀ ਹੋਊਗੀ ਅਤੇ ਉਹਦੇ ਅਨੁਸਾਰ ਚੱਲਣਾ ਹੈ, ਉਹ ਪ੍ਰੇਮਾ ਭਗਤੀ ਹੈਗੀ ਆ। ਪ੍ਰੇਮ ਭਗਤੀ ਕਰਕੇ ਉਹ ਸਹਿਜ ਸਮਾਏ, ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀ। ਉਹ ਸ਼ਬਦ ਦੇ ਵਿੱਚ ਸਮਾ ਜਾਂਦੇ ਆ, ਹੁਕਮ ਵਿੱਚ ਚੱਲਦੇ ਆ, ਜਾਗਰਤ ਅਵਸਥਾ ਵਿੱਚ ਰਹਿੰਦੇ, ਉਹਨਾਂ ਦੀ ਵਿਵੇਕ ਬੁੱਧ ਹੁੰਦੀ ਹੈਗੀ ਆ। ਸਰਵਰ ਮੈਂ ਹੰਸ, ਹੰਸ ਮੈਂ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਹੁਣ ਕਹਿੰਦੇ ਸਰਵਰ ਦੇ ਵਿੱਚ ਹੰਸ ਹੈਗਾ ਅਤੇ ਹੰਸ ਦੇ ਵਿੱਚ ਸਾਗਰ ਹੈਗਾ। ਜਿਵੇਂ ਕਿ ਗੁਰਬਾਣੀ ਦਾ ਬਚਨ ਆਇਆ ਹੈ, ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ। ਇਸ ਤਰ੍ਹਾਂ ਇੱਕ ਹੋਰ ਬਚਨ ਵੀ ਆਉਂਦਾ, ਮਨ ਮੈਂ ਜੋਤ, ਜੋਤ ਮੈਂ ਮਨੁਆ, ਪੰਚ ਮਿਲੇ ਗੁਰ ਭਾਈ। ਜਨ ਸੀ ਜਦੋਂ ਆਪਣੇ ਆਪ ਨੂੰ ਜਾਣ ਲੈਂਦਾ ਹੈਗਾ, ਅਤੇ ਫਿਰ ਉਹ ਪਹਿਲਾਂ ਤਾਂ ਬ੍ਰਹਮ ਬਣਦਾ ਹੈਗਾ। ਜਦੋਂ ਬ੍ਰਹਮ ਦਾ ਮਨ ਹੀ ਜਿਹੜਾ ਬਾਹਰ ਹੈ, ਬਾਹਰਮੁਖੀ ਧਿਆਨ ਹੈ, ਤਾਂ ਉਹ ਬ੍ਰਹਮਾ ਹੈਗਾ। ਪਰ ਜਦੋਂ ਧਿਆਨ ਅੰਤਰਮੁਖੀ ਹੋ ਜਾਂਦਾ, ਬ੍ਰਹਮ ਬਣ ਜਾਂਦਾ ਹੈ। ਬ੍ਰਹਮ ਬਣ ਕੇ ਫਿਰ ਜਦੋਂ ਸ਼ਬਦ ਦੀ ਵਿਚਾਰ ਕਰਦਾ ਹੈ, ਆਪਣੇ ਆਪ ਨੂੰ ਸਮਝਦਾ ਹੈਗਾ, ਅਤੇ ਉਹ ਪੂਰਨ ਬ੍ਰਹਮ ਬਣ ਜਾਂਦਾ ਜਦੋਂ ਉਹਨਾਂ ਨੂੰ ਪੂਰਨ ਗਿਆਨ ਹੋ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਜਿਹੜਾ ਹੰਸ ਹੈਗਾ, ਪਹਿਲਾਂ ਤਾਂ ਉਹ ਸਰੋਵਰ ਤੋਂ ਮੋਤੀ ਲੈ ਕੇ ਉਹ ਗਿਆਨ ਨੂੰ ਸਮਝਦਾ ਹੈਗਾ। ਪਰ ਜਦੋਂ ਇਹਨੂੰ ਸਮਝ ਹੋ ਜਾਂਦੀ ਆ, ਜਿਹੜੇ ਉਹ ਮੋਤੀ ਲੈ ਕੇ ਗਿਆ ਸੀ ਉਹ ਮੋਤੀ ਅੰਦਰੋਂ ਪੈਦਾ ਹੋਣੇ ਚਾਹੀਦੇ, ਭਾਵ ਅੰਦਰੋਂ ਗਿਆਨ ਪੈਦਾ ਹੋਣ ਲੱਗ ਜਾਂਦਾ, ਨਾਮ ਅੰਦਰੋਂ ਪੈਦਾ ਹੋਣ ਲੱਗ ਜਾਂਦਾ। ਇਸ ਤਰ੍ਹਾਂ ਜਿਹੜਾ ਹੰਸ ਅਤੇ ਸਰਵਰ ਸੀ, ਉਹ ਜਿਹੜਾ ਹੰਸ ਦੇ ਅੰਦਰ ਸਾਗਰ ਹੋ ਗਿਆ। ਹੁਣ ਪਹਿਲਾਂ ਉਹਦੇ ਸਾਗਰ ਬਾਹਰ ਸੀ, ਹੁਣ ਉਹ ਸਾਗਰ ਉਹਦੇ ਅੰਦਰ ਹੋ ਗਿਆ ਹੈ, ਕਿਉਂਕਿ ਉਹਦੇ ਅੰਦਰੋਂ ਗਿਆਨ ਪੈਦਾ ਹੋਣ ਲੱਗਿਆ ਹੈ। ਇਕੱਥ ਕਥਾ ਗੁਰ ਬਚਨੀ ਆਦਰ, ਇਹ ਇਕੱਥ ਕਥਾ ਹੈਗੀ ਹੈ। ਜਿਹੜੇ ਗੁਰਬਾਣੀ ਦੇ ਬਚਨ ਹੈ ਉਹਨਾਂ ਦੇ ਕਰਕੇ ਉਹਦੀ ਆਦਰ ਹੈਗਾ, ਉਹਦਾ ਸਤਿਕਾਰ ਹੈਗਾ। ਜੇ ਕਿਸੇ ਕੋਲ ਸੱਚ ਦਾ ਗਿਆਨ ਹੈਗਾ ਤਾਂ ਉਹ ਗੁਰਬਾਣੀ ਦੇ ਬਚਨਾਂ ਕਰਕੇ ਹੈ, ਹੋਰ ਉਹਦੇ ਸਰੀਰ ਕਰਕੇ ਨਹੀਂ ਹੁੰਦਾ ਕਿਸੇ ਦੇ। ਪ੍ਰੋਬਲਮ ਇਹ ਹੈਗੀ ਕਿ ਆਪਾਂ ਜਿਹੜੇ ਗੁਰੂਆਂ ਨੇ ਬਚਨ ਬੋਲੇ ਆ, ਜੋ ਗੁਰਬਾਣੀ ਦਾ ਉਪਦੇਸ਼ ਹੈ ਉਹਨੂੰ ਤਾਂ ਮੰਨਦੇ ਨਹੀਂ ਹੈਗੇ। ਗੁਰੂਆਂ ਨੇ ਕਿਸੇ ਨੇ ਬੇਰੀ ਲਾ ਦਿੱਤੀ, ਕਿਸੇ ਨੇ ਕਿਤੇ ਪੰਜਾ ਲਾ ਤਾ, ਕਿਸੇ ਕੁਛ ਲਾ ਤਾ, ਸਾਰਾ ਬਾਹਰਮੁਖੀ ਚੀਜ਼ਾਂ ਦੇ। ਇਸੇ ਕਰਕੇ ਆਪਾਂ ਨੂੰ ਸਮਝ ਨਹੀਂ ਆ ਰਹੀ। ਅਤੇ ਜੇ ਆਪਣਾ ਧਿਆਨ ਜਿਹੜਾ ਬਾਹਰਮੁਖੀ ਨੂੰ ਕਰਕੇ ਅੰਤਰਮੁਖੀ ਗੁਰ ਦੇ ਬਚਨਾਂ ਦਾ ਆਦਰ ਕਰਾਂਗੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਾਂਗੇ, ਅਤੇ ਉਹਦੇ ਵਿੱਚ ਉਹ ਇਕੱਥ ਕਥਾ ਦੀ ਸਮਝ ਆਊਗੀ। ਅਤੇ ਉਹਨਾਂ ਦੇ ਕਰਕੇ ਫਿਰ ਜਿਹੜਾ ਹੈਗਾ ਇਹ ਜੀਵ ਨੂੰ ਬ੍ਰਹਮ ਗਿਆਨ ਹੋ ਸਕਦਾ, ਆਤਮ ਗਿਆਨ ਹੋ ਸਕਦਾ। ਰੇ ਰੇ ਦਰਗੇ ਕਹੇ ਨਾ ਕੋਈ, ਆਓ ਬੈਠ ਆਦਰ ਸਭ ਦੇਈ। ਫਿਰ ਇਹਨੂੰ ਦਰਗੇ ਵਿੱਚ ਇਹ ਨਹੀਂ ਕਹੂਗਾ ਕਿ ਵੀ ਬਾਹਰ ਚੱਲ ਬਾਹਰ ਚੱਲ, ਕਿਉਂਕਿ ਸੱਚ ਦੇ ਗਿਆਨ ਕਰਕੇ ਹੀ ਆਦਰ ਹੈਗਾ। ਅਤੇ ਜਿਹਦੇ ਅੰਦਰ ਹੋਊਗਾ ਉਹਨੂੰ ਸਾਰੇ ਹੀ ਸਤਿਕਾਰ ਉਹਦਾ ਕਰਨਗੇ। ਸੁਨ ਮੰਡਲ ਇੱਕ ਜੋਗੀ ਬੈਸੈ, ਨਾਰ ਨਾ ਪੁਰਖ ਕਹੋ ਕੋ ਕੈਸੇ। ਹੁਣ ਸੁਨ ਮੰਡਲ ਵਿੱਚ ਇੱਕ ਜੋਗੀ ਬੈਠਾ ਹੈਗਾ, ਨਾ ਉਹ ਨਾਰੀ ਹੈਗਾ, ਨਾ ਪੁਰਖ ਹੈ। ਹੁਣ ਉਹਦਾ ਕਹਿੰਦੇ ਬਿਆਨ ਕਿੱਦਾਂ ਕੀਤਾ ਜਾਵੇ। ਹੁਣ ਜਦੋਂ ਇਹ ਮਨ ਜਿਹੜਾ ਹੈਗਾ ਮਾਇਆ ਦੀਆਂ ਇੱਛਾਵਾਂ ਛੱਡ ਦਿੰਦਾ ਹੈਗਾ, ਤਾਂ ਜਿਹੜਾ ਧਿਆਨ ਬਾਹਰਮੁਖੀ ਹੁੰਦਾ ਅੰਤਰਮੁਖੀ ਹੋ ਜਾਂਦਾ ਹੈ, ਤਾਂ ਇਹ ਜੋਗੀ ਬਣ ਜਾਂਦਾ। ਜੋਗੀ ਦਾ ਮਤਲਬ ਹੁੰਦਾ ਜੁੜਿਆ ਹੋਇਆ, ਜਿਹੜਾ ਸੱਚ ਨਾਲ ਜੁੜ ਜਾਂਦਾ, ਹੁਕਮ ਦੇ ਨਾਲ ਜੁੜ ਜਾਂਦਾ ਹੈਗਾ। ਜਿਨ ਕੇ ਦਿਲ ਸਾਬਤ ਨਹੀਂ, ਕਾਕੂ ਕਹੇ ਖੁਦਾਏ, ਆਪਣਾ ਮਨ ਚਿਤ ਕਹਾਏ ਬਿਨ ਗੁਰ ਆਪਾ ਨਹੀਂ ਜਾਏ। ਜਿੰਨਾ ਚਿਰ ਆਪਣਾ ਮਨ ਅਤੇ ਚਿੱਤ ਦੋਨਾਂ ਦੇ ਜਿਹੜੇ ਵਿਚਾਰ ਹੈਗੇ
ਦੋਨੇ ਇੱਕ ਨਹੀਂ ਹੁੰਦੇ, ਕਿਉਂਕਿ ਅੰਦਰਲੇ ਦੀ ਇੱਛਾ ਸੱਚ ਨੂੰ ਸਮਝਣ ਦੀ, ਅਤੇ ਜੇ ਮਨ ਉਹਦਾ ਸਾਥ ਨਹੀਂ ਦਿੰਦਾ ਸਮਝਣ ਵਿੱਚ, ਸ਼ਬਦੀ ਵਿਚਾਰ ਨਹੀਂ ਕਰਦਾ, ਤਾਂ ਉਹਨਾਂ ਚਿਰ ਜਿਹੜਾ ਇਹ ਇੱਕ ਨਹੀਂ ਹੋ ਸਕਦਾ। ਕਿਉਂਕਿ ਜੈ ਜਗ ਮੈਂ ਏਕ ਏਕੋ ਆਇਆ, ਜਨਮਤ ਮੋਇਆ ਮੋਹ ਨੀ ਮਾਇਆ। ਅਸਲ ਵਿੱਚ ਆਪਾਂ ਸਾਰੇ ਇੱਕ ਹੋਣ ਲਈ ਆਇਆ ਗਿਆ, ਪਰ ਸੰਸਾਰ ਵਿੱਚ ਪੈਦਾ ਹੁੰਦੀ ਜਿਹੜੀ ਮਾਇਆ ਦੀਆਂ ਚੀਜ਼ਾਂ, ਉਹਦੇ ਕਰਕੇ ਮੋਇਆ ਜਾਂਦਾ ਅਤੇ ਅਸਲੀ ਕੰਮ ਭੁੱਲ ਜਾਂਦਾ ਹੈ। ਅਤੇ ਜਿਹੜਾ ਸੁੰਨ ਮੰਡਲ ਵਿੱਚ ਬੈਠਾ, ਸੁੰਨ ਜਿਹਨੇ ਆਪਣੀਆਂ ਮਾਇਆ ਦੀਆਂ ਇੱਛਾਵਾਂ ਨੂੰ, ਮਨ ਨੂੰ ਸੁੰਨ ਕਰ ਲਿਆ ਹੈਗਾ ਅਤੇ ਇੱਕ ਨਾਲ ਇੱਕ ਹੋ ਗਿਆ ਹੈਗਾ, ਉਹਨੂੰ ਜੁੜਿਆ ਕਿਹਾ ਹੋਇਆ ਕਹਿੰਦੇ ਹਨ। ਉਹਦਾ ਦਿਲ ਸਾਬਤ ਹੈ। ਹੁਣ ਸ਼ਬਦੀ ਵਿਚਾਰ ਹੋ ਸਕਦੀ, ਹੁਣ ਅਸਲੀ ਭਗਤੀ ਸ਼ੁਰੂ ਹੁੰਦੀ ਹੈ। ਕਹਿੰਦੇ ਨਾਰੀ ਨਾ ਪੁਰਖ ਕਹੋ ਕਹੂ ਕੈਸੇ, ਨਾ ਉਹ ਨਾਰ ਆ ਨਾ ਪੁਰਖ ਹੈਗਾ। ਹੁਣ ਇਹਦਾ ਮਤਲਬ ਹੈ ਕਿ ਕੋਈ ਜੋਤ ਸਰੂਪ ਹੈਗਾ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰੋਪੈਨ, ਉਹ ਤਿੰਨਾਂ ਗੁਣਾਂ ਤੋਂ ਉੱਪਰ ਹੈਗਾ। ਤ੍ਰੈ ਗੁਣ ਮੇਟੇ ਖਾਈਏ ਸਾਰ, ਕਿਉਂਕਿ ਉਹਨੇ ਤਿੰਨਾਂ ਗੁਣਾਂ ਨੂੰ ਮੇਟ ਲਿਆ ਹੈ। ਤਤ ਗਿਆਨ ਦੀ ਵਿਆਖਿਆ ਨੂੰ ਸਮਝਣ ਵਾਲਾ ਹੈ, ਹੁਣ ਉਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਤ੍ਰਿਭਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸਰਨਾਈ। ਹੁਣ ਜਿਹੜੇ ਤਿੰਨਾਂ ਭਵਨਾਂ ਵਿੱਚ ਜਿਹੜੀ ਜੋਤ ਦੀ ਲਿਵ ਲੱਗੀ ਹੋਈ ਹੈਗੀ ਆ, ਅਤੇ ਸੁਰ ਨਰ ਅਤੇ ਨਾਥ ਜਿਹਦੇ, ਉਹ ਸਾਰੇ ਹੀ ਸੱਚੇ ਦੀ ਸ਼ਰਨ ਵਿੱਚ ਹੈਗੇ, ਸੱਚੇ ਦੀ ਸ਼ਰਨ, ਹੁਕਮ ਦੀ ਸ਼ਰਨ ਵਿੱਚ ਹੈਗੇ। ਤਿੰਨ ਭਵਨ ਵਿੱਚ ਜਿਹੜੀ ਜੋਤ ਹੈਗੀ ਆ, ਉਹ ਸੱਚ ਦੀ ਹੈਗੀ ਆ। ਜਿਨ੍ਹਾਂ ਦੇ ਵਿੱਚ ਇੱਛਾ ਪੈਦਾ ਹੋ ਗਈ ਆ, ਉਹ ਜੋਤ ਡਿਵਾਈਡ ਹੋਈ ਆ, ਪਰ ਜਿਨ੍ਹਾਂ ਦੇ ਅੰਦਰ ਇੱਛਾ ਨਹੀਂ ਪੈਦਾ ਹੋਈ, ਉਹ ਸੱਚੇ ਹੈਗੇ, ਉਹਨਾਂ ਦੀ ਸ਼ਰਨ ਵਿੱਚ ਹੀ ਹੈਗੇ ਆਪਾਂ ਸਾਰੇ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖੀ ਭਗਤੀ ਸਹਿਜ ਵਿਚਾਰੀ। ਹੁਣ ਜਿਹੜਾ ਆਪਣਾ ਮੂਲ ਆਨੰਦ ਸਰੂਪ ਹੈਗਾ, ਉਹ ਅਨਾਥ ਹੈਗਾ, ਭਾਵ ਉਹਦੇ ਕਿਸੇ ਨੇ ਨੱਥ ਨਹੀਂ ਪਾਈ, ਅਤੇ ਉਹ ਸਾਰਿਆਂ ਨੂੰ ਆਧਾਰ ਦੇਣ ਵਾਲਾ ਹੈਗਾ। ਆਪਾਂ ਅਨਾਥ ਹੈਗੇ ਆ, ਜਿਹੜਾ ਮਨ ਅਨਾਥ ਹੈਗਾ, ਪਰ ਉਹ ਨਾਥ ਹੈਗਾ, ਪਰ ਉਹਦੇ ਕਿਸੇ ਨੇ ਨੱਥ ਨਹੀਂ ਪਾਈ। ਉਹ ਆਧਾਰ ਦੇਣ ਵਾਲਾ, ਸਾਰਿਆਂ ਨੂੰ ਆਧਾਰ ਦੇਣ ਵਾਲਾ, ਕਿਉਂਕਿ ਪ੍ਰਭੂ ਜੀ ਤੂੰ ਮੇਰੇ ਪ੍ਰਾਣ ਆਧਾਰੋ। ਉਹ ਪ੍ਰਾਣਾਂ ਦਾ ਆਧਾਰ ਜਿਹੜਾ ਸੱਚ ਹੈਗਾ ਹਰੇਕ ਦਾ। ਗੁਰਮੁਖੀ ਭਗਤੀ ਸਹਿਜ ਵਿਚਾਰੀ, ਜਿਹੜੀ ਗੁਰਮੁਖੀ ਭਗਤੀ ਹੈਗੀ ਆ, ਉਹ ਜਾਗਰਤ ਅਵਸਥਾ ਵਿੱਚ ਜਾ ਕੇ ਹੁੰਦੀ ਹੈਗੀ, ਕਿਉਂਕਿ ਜਦੋਂ ਪਹਿਲਾਂ ਮਨ ਸਾਬਤ ਨਹੀਂ ਸੀ, ਜਦੋਂ ਹੁਣ ਮਨ ਸਾਬਤ ਹੋ ਗਿਆ, ਤਾਂ ਜਿਹੜੀ ਗੁਰਮੁਖੀ ਭਗਤੀ ਹੈਗੀ ਆ, ਉਹ ਸਹਿਜ ਅਵਸਥਾ ਵਿੱਚ, ਜਾਗਰਤ ਅਵਸਥਾ ਵਿੱਚ ਵਿਚਾਰੀ ਜਾਂਦੀ ਹੈ। ਭਗਤ ਵਸ਼ਲ ਪੈ ਕਾਟਣ ਹਾਰੇ, ਹਉਮੈ ਮਾਰ ਮਿਲੇ ਭਗਤਾਰੇ। ਉਹ ਭਗਤ ਵਸ਼ਲ ਹੈਗਾ ਅਤੇ ਭੈ ਨੂੰ ਕੱਟਣ ਵਾਲਾ ਹੈਗਾ। ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਹੁਣ ਜਿਹੜਾ ਆਪਣਾ ਮੂਲ ਤਾਂ ਨਿਰਭਉ ਹੈਗਾ, ਪਰ ਆਪਾਂ ਭਉ ਆ, ਭਉ ਕਾਹਦੇ ਕਰਕੇ ਆਪਣੇ ਆਪ ਨੂੰ ਸਰੀਰ ਸਮਝਦੇ ਹੈਗੇ। ਉਹ ਭਗਤ ਵਸ਼ਲ ਹੈ, ਭਗਤਾਂ ਦੀ ਰੱਖਿਆ ਕਰਨ ਵਾਲਾ ਹੈਗਾ ਅਤੇ ਦੁੱਖਾਂ ਨੂੰ ਕੱਟਣ ਵਾਲਾ ਹੈਗਾ। ਇਸ ਕਰਕੇ ਕਹਿੰਦੇ ਹਉਮੈ ਮਾਰ ਮਿਲੇ ਭਗਤਾਰੇ। ਜੇ ਆਪਾਂ ਹਉਮੈ ਨੂੰ ਮਾਰ ਲਈਏ, ਤਾਂ ਜਿਹੜਾ ਫਿਰ ਇਹ ਸੱਚ ਦੇ ਗਿਆਨ ਨੂੰ ਆਪਾਂ ਹਿਰਦੇ ਵਿੱਚ ਧਾਰਨ ਕਰ ਸਕਦੇ ਹਾਂ। ਕਿਉਂਕਿ ਹਉਮੈ ਨਾਵੇ ਨਾਲ ਵਿਰੋਧ ਹੈ, ਹਉਮੈ ਦਾ ਜਿਹੜਾ ਨਾਮ ਨਾਲ, ਸੱਚ ਨਾਲ ਵਿਰੋਧ ਹੈ। ਕਿਉਂਕਿ ਹਉ ਹੈਗੀ ਅੰਦਰਲੇ ਨੂੰ ਹਉ ਹੈ, ਅਤੇ ਸਰੀਰ ਕਰਕੇ ਮੈਂ ਹੈਗੇ। ਕਹਿੰਦੇ ਚਿੱਤ ਅਚੇਤ ਚਿੰਤਾ ਵਧਾਏ ਜਾਏ। ਹੁਣ ਉਹਦੇ ਵਿੱਚ ਹਉ ਸੀਗੀ, ਜਦੋਂ ਸਰੀਰ ਮਿਲ ਗਿਆ ਤਾਂ ਮੈਂ ਪੈਦਾ ਹੋ ਗਈ। ਜੇ ਗਿਆਨ ਲਵੇਗਾ ਤਾਂ ਆਪਣੇ ਮਨ ਨੂੰ ਸ਼ਬਦ ਨਾਲ ਧੋਵੇਗਾ ਤਾਂ ਸ਼ੁੱਧ ਹੋ ਜਾਏਗਾ, ਸ਼ੁੱਧ ਹੋਇਆ ਤਾਂ ਫਿਰ ਇੱਕ ਹੋ ਜਾਏਗਾ, ਇੱਕ ਹੋ ਕੇ ਫਿਰ ਜਿਹੜਾ ਹਉਮੈ ਦੀ ਜਿਹੜੀ ਗੁਣ ਗਾਵਤ ਤੇਰੇ ਉੱਤਰ ਸਮੈਲ, ਬਿਨ ਸਜਾਏ ਹਉਮੈ ਬਿਕ ਫੈਲ। ਅਤੇ ਗੁਣ ਗਾਉਣ ਦੇ ਨਾਲ ਜਿਹੜੀ ਇਹਦੀ ਹਉਮੈ ਹੌਲੀ ਹੌਲੀ ਘੱਟਦੀ ਜਾਊਗੀ। ਅਤੇ ਇਸ ਤਰ੍ਹਾਂ ਜਿਹੜੇ ਗੁਰ ਕੇ ਚਰਨ ਵਸੇ ਮੇਰੇ ਹੀਰੇ, ਸੰਗ ਪਨੀਤਾ ਦੇਹੀ। ਜਿਹੜਾ ਗੁਰਬਾਣੀ ਦਾ ਉਪਦੇਸ਼ ਆ, ਉਹਨੂੰ ਹਿਰਦੇ 'ਚ ਵਸਾ ਲਊਗਾ, ਉਹਦੇ ਨਾਲ ਦੀ ਦੇਹੀ ਪਨੀਤ ਹੋ ਜਾਊਗੀ। ਅਨਕ ਯਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮੈਂ ਆਏ। ਹੁਣ ਜਿਹੜੇ ਮਨ ਦੇ ਤਲ 'ਤੇ ਭਗਤੀਆਂ ਹੈਗੀਆਂ, ਕਹਿੰਦੇ ਫਾਸਨ ਕੀ ਵਿਧ ਸਭ ਕੋਈ ਜਾਣੇ, ਛੂਟਣ ਕੀ ਇੱਕ ਕੋਈ। ਛੁੱਟਣ ਦੀ ਵਿਧੀ ਸਿਰਫ ਇੱਕੋ ਹੀ ਇੱਕ ਹੈ, ਉਹ ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ ਉੱਤੇ ਚੱਲਣ ਨਾਲ ਛੁਟਕਾਰਾ ਹੋ ਸਕਦਾ। ਹੋਰ ਜਿੰਨੀਆਂ ਵੀ ਭਗਤੀਆਂ ਹੈਗੀਆਂ, ਉਹ ਬਾਕੀ ਸਾਰੀਆਂ ਫਸਾਉਣ ਦੀਆਂ ਵਿਧੀਆਂ ਹਨ। ਫਸਾਉਣ ਵਾਲੀਆਂ ਵਿਧੀਆਂ ਵਿੱਚ ਯਤਨ ਹੀ ਹੈਗੇ ਆ। ਉਹ ਯਤਨ ਕਰਕੇ ਜਿਹੜਾ ਹੁਕਮ ਦਾ ਡਰ ਲੱਗਿਆ ਰਹਿੰਦਾ ਹੈ, ਹੁਕਮ ਦਾ ਜਿਹੜਾ ਡੰਡਾ, ਉਹਦਾ ਡਰ ਰਹਿੰਦਾ ਹੈਗਾ। ਕਾਲ ਸੰਤਾਉਂਦਾ ਹੈ, ਭਾਵ ਕਲਪਨਾ ਦੇ ਕਰਕੇ ਮਨ ਵਿੱਚ ਅਸ਼ਾਂਤੀ ਰਹਿੰਦੀ ਹੈ। ਜਨਮ ਮਰਨ ਦਾ ਭਰਮ ਰਹਿੰਦਾ ਹੈ, ਮਰਨ ਦਾ ਖਤਰਾ ਰਹਿੰਦਾ ਕਿ ਸਰੀਰ ਛੱਡ ਜਾਣਾ ਹੈ। ਕਿਉਂਕਿ ਜਿਹੜੇ ਕੰਮ ਆਏ ਆ ਉਹ ਤਾਂ ਕਰ ਨਹੀਂ ਰਹੇ। ਮਰਨ ਲਿਖਾਏ ਮੰਡਲ ਮੈਂ ਆਏ। ਹੁਣ ਇਸ ਮੰਡਲ ਵਿੱਚ, ਇਸ ਸੰਸਾਰ ਵਿੱਚ ਆਪਣਾ ਜਿਹੜਾ ਹੈਗਾ ਮਰਨਾ ਪਹਿਲਾਂ ਲਿਖਿਆ ਜਾਂਦਾ ਕਿ ਇਹਦੇ ਕੋਲ ਇੰਨਾ ਸਮਾਂ ਹੈਗਾ, ਅਤੇ ਫਿਰ ਇੱਥੇ ਆਏ ਹੈਗੇ ਆਪਾਂ। ਅਤੇ ਜੇ ਉਹ ਸਮੇਂ ਦੇ ਵਿੱਚ ਆਪਾਂ ਗੁਰਬਾਣੀ ਦਾ ਗਿਆਨ ਜਾਂ ਉਪਦੇਸ਼ ਨਹੀਂ ਲਿਆ, ਤਾਂ ਕਹਿੰਦੇ ਪੈਰ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਸਮਝੋ ਆਪਾਂ ਪੈਰ 'ਤੇ ਕੁਹਾੜਾ ਮਾਰ ਰਹੇ ਹਾਂ, ਸਮੇਂ ਨੇ ਮੁੱਕ ਜਾਣਾ, ਸਰੀਰ ਛੱਡਣਾ ਪੈਣਾ। ਜਨਮ ਪਦਾਰਥ ਦੁਬਦਾ ਖੋਵੇ, ਆਪ ਨਾ ਚੀਨਸ ਭਰਮ ਭਰਮ ਰੋਵੇ।
ਹੁਣ ਜਿਹੜਾ ਜਨਮ ਪਦਾਰਥ ਹੈਗਾ, ਨਾਮ ਪਦਾਰਥ ਹੈ, ਅਮਰ ਪਦਾਰਥ ਹੈਗਾ, ਦੁਬਦਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਮਨ ਵਿੱਚ ਦੁਬਦਾ ਹੋਣ ਕਰਕੇ ਉਹ ਦੋਨੇ ਪਾਸੇ ਉਹ ਚਾਹੁੰਦਾ ਕਿ ਮੇਰੇ ਕੋਲ ਝੂਠ ਵੀ ਰਵੇ ਤਾਂ ਸੱਚ ਵੀ ਰਵੇ, ਪਰ ਇਹ ਦੋਨੇ ਜਿਹੜੀਆਂ ਚੀਜ਼ਾਂ ਹੈਗੀਆਂ ਆਪਾ ਵਿਰੋਧੀ ਹਨ। ਅਤੇ ਇਸ ਕਰਕੇ ਜਿਹੜੀ ਦੁਬਦਾ ਹੈਗਾ, ਦੁਬਦਾ ਬੌਰੀ ਮਨ ਬੌਰ ਆਇਆ। ਹੁਣ ਦੁਬਦਾ ਜਿਹੜੀ ਇਹ ਬੌਰੀ ਹੈਗੀ ਹੈ, ਇਹਨੂੰ ਬੌਰਾ ਕਰ ਦਿੰਦੀ ਹੈ ਅਤੇ ਮਨ ਉਹਦੇ ਪਿੱਛੇ ਲੱਗ ਜਾਂਦਾ ਹੈ। ਅਤੇ ਇਸ ਕਰਕੇ ਜਿਹੜਾ ਜਨਮ ਪਦਾਰਥ ਹੈਗਾ, ਜਿਹੜਾ ਇਹਨੂੰ ਸਰੀਰ ਮਿਲਿਆ ਜਿਸ ਕੰਮ ਲਈ, ਉਹ ਦੁਬਦਾ ਦੇ ਕਰਕੇ, ਕਿਉਂਕਿ ਅਖੀਰ ਵਿੱਚ ਮਾਇਆ ਦੀਆਂ ਕੋਈ ਵੀ ਚੀਜ਼ਾਂ ਨਾਲ ਨਹੀਂ ਜਾਣੀਆਂ, ਅਤੇ ਇਸ ਕਰਕੇ ਇਹਦਾ ਜਿਹੜਾ ਇਹ ਸੱਚ ਪਦਾਰਥ ਨੂੰ ਮਿਲਦਾ ਨਹੀਂ ਹੈਗਾ ਅਤੇ ਇਹਦਾ ਜਨਮ ਵਿਅਰਥਾ ਚਲੇ ਜਾਂਦਾ ਹੈ। ਆਪ ਨਾ ਚੀਨ ਸੀ, ਆਪਣੇ ਆਪ ਨੂੰ ਬੁੱਝਦਾ ਨਹੀਂ ਹੈਗਾ। ਇਸ ਕਰਕੇ ਭਰਮ ਦੇ ਵਿੱਚ ਭਰਮ ਰੋਵੇ, ਭਰਮ ਦੇ ਕਰਕੇ ਰੋਂਦਾ ਰਹਿੰਦਾ ਹੈ ਅਤੇ ਮੁੜ ਮੁੜ ਜੰਮਦਾ ਮਰਦਾ ਹੈਗਾ। ਕਹਿ ਤੋ ਪੜ੍ਹ ਤੋ ਸੁਣ ਤੋ ਏਕ, ਧੀਰਜ ਧਰਮ ਧਰਣੀ ਧਰ ਟੇਕ। ਜਿਹੜਾ ਕਹਿਣ ਵਾਲਾ, ਪੜ੍ਹਨ ਵਾਲਾ, ਸੁਣਨ ਵਾਲਾ ਅਸਲ ਵਿੱਚ ਸੱਚ ਸਰੂਪ ਹੀ ਹੈਗਾ। ਕਹਿੰਦੇ ਬੋਲੇ ਭਰਤਰੀ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਹੁਣ ਜਿਹੜਾ ਏਕ ਹੈਗਾ, ਜਿਹੜਾ ਹੁਕਮ ਹੈਗਾ, ਉਹਦਾ ਕੋਈ ਰੇਖ ਰੂਪ ਨਹੀਂ ਹੈਗਾ। ਆਪਾਂ ਨੂੰ ਸਰੀਰ ਸਾਹਮਣੇ ਦਿਖਾਈ ਦਿੰਦਾ ਹੈਗਾ। ਜੇ ਇਹਨੂੰ ਵੀ ਸਮਝਣਾ, ਇਹਦੇ ਵਿੱਚ ਸਮਝਣਾ, ਜਿਹੜਾ ਕਹਿੰਦਾ, ਇਹਦੇ ਵਿੱਚ ਜਿਹੜਾ ਬੋਲਦਾ ਹੈ ਜਾਂ ਜਿਹੜਾ ਪੜ੍ਹਦਾ ਹੈਗਾ, ਜਿਹੜਾ ਸੁਣਨ ਵਾਲਾ ਹੈਗਾ, ਅਸਲ ਉਹ 'ਚ ਇੱਕੋ ਹੀ ਹੈਗਾ। ਧਿਆਨ ਹੀ ਹੈ, ਸਾਰੇ ਆਪਾਂ ਧਿਆਨ ਰੂਪ ਹੀ ਹੈਗੇ ਆ। ਨਿਸ਼ਚਲ ਇੱਕ ਖੁਦਾਈ, ਇੱਕ ਖੁਦਾਏ ਬੰਦਾ। ਜਿਹੜਾ ਸੱਚ ਨਿਸ਼ਚਲ ਹੈਗਾ, ਉਹ ਡੋਲਦਾ ਨਹੀਂ ਹੈਗਾ। ਪਰ ਇਹ ਬੰਦਾ ਜਿਹੜਾ ਮਾਇਆ ਦੇ ਨਾਲ ਜੁੜਨ ਕਰਕੇ ਡੋਲਦਾ ਅਤੇ ਇਹਨੂੰ ਆਪਣਾ ਭੁੱਲ ਜਾਂਦਾ ਵੀ ਮੈਂ ਕੌਣ ਹੈਗਾ। ਅਸਲ ਵਿੱਚ ਹੈ ਸਾਰੇ ਇੱਕੋ ਹੀ ਹੈਗੇ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਏਕਸ ਤੇ ਸਭ ਦੂਜਾ ਹੋਆ, ਏਕੋ ਵਰਤੇ ਅਵਰ ਨਾ ਬੀਆ। ਦੂਜੇ 'ਤੇ ਜੇ ਏਕੋ ਜਾਣੇ, ਗੁਰ ਕੇ ਸ਼ਬਦ ਹਰ ਦਰ ਨਿਸ਼ਾਨੇ। ਕਿਉਂਕਿ ਸਾਰੇ ਇੱਕ ਤੋਂ ਹੀ, ਇੱਕ ਧਿਆਨ ਤੋਂ ਦੋ ਧਿਆਨ ਹੋਏ ਆ। ਪਹਿਲਾਂ ਸਾਰੇ ਇੱਕੋ ਹੀ ਸੀ। ਜਦੋਂ ਮਾਇਆ ਦੀ ਇੱਛਾ ਪੈਦਾ ਹੋ ਗਈ ਆ, ਮਾਤਾ ਦੇ ਗਰਭ ਵਿੱਚ ਹੈਗਾ, ਉਰਦ ਤਪ ਕਰਦਾ। ਉਰਦ ਤਪ ਮਾਇਆ ਦਾ ਗਿਆਨ ਲੈਂਦਾ ਹੈਗਾ, ਪਰ ਉੱਥੇ ਵੀ ਅਜੇ ਇੱਕੋ ਹੀ ਹੈ। ਗਰਭੇ ਵਿੱਚ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿੱਤ ਲਾਇਆ। ਹੁਣ ਜਦੋਂ ਗਰਭ 'ਚੋਂ ਬਾਹਰ ਨਿਕਲਦਾ ਹੈਗਾ ਅਤੇ ਖਸਮ ਦੇ ਨਾਲੋਂ, ਹੁਕਮ ਦੇ ਨਾਲੋਂ ਪੱਲਾ ਛੁੱਟ ਜਾਂਦਾ ਹੈ ਅਤੇ ਦੁਨੀਆ ਦੇ ਨਾਲ ਇਹਦਾ ਚਿੱਤ ਲੱਗ ਜਾਂਦਾ ਹੈਗਾ। ਉਹਦੇ ਕਰਕੇ ਫਿਰ ਇਹ ਦੁਖੀ ਹੁੰਦਾ ਹੈਗਾ। ਧੀਰਜ ਧਰਮ ਧਰਣੀ ਧਰ ਟੇਕ। ਪਰ ਜੇ ਇਹ ਇਸ ਚੀਜ਼ ਨੂੰ ਸਮਝ ਲਏ ਕਿ ਸਭ ਕਰਤਾ ਸਭ ਭੁਗਤਾ, ਵੀ ਕਰਨ ਵਾਲਾ ਵੀ ਕਰਤਾ ਹੈ ਅਤੇ ਭੋਗਣ ਵਾਲਾ ਵੀ ਕਰਤਾ ਹੀ ਹੈਗਾ, ਅਤੇ ਇਹਦੇ ਅੰਦਰ ਸੰਤੋਖ ਪੈਦਾ ਹੋ ਜਾਏ, ਧੀਰਜ ਪੈਦਾ ਹੋਵੇ। ਜੈ ਗਿਆਨ ਦਾ ਧਰਮ। ਜੇ ਗਿਆਨ ਹੈਗਾ ਤਾਂ ਧਰਮ ਹੈਗਾ, ਅਤੇ ਜੇ ਗਿਆਨ ਆ ਧੀਰਜ ਵੀ ਤਾਂ ਹੀ ਆਊਗਾ। ਅਤੇ ਇਹ ਜਿਹੜਾ ਧਰਣੀ ਧਰ, ਜਿਹਨੇ ਇਹ ਸਾਰਾ ਕੁਛ ਧਾਰਨ ਕੀਤਾ ਹੋਇਆ ਹੈਗਾ, ਉਹਦੇ 'ਤੇ ਟੇਕ ਰੱਖ ਲਵੇ, ਉਹ ਆਪਣਾ ਮੂਲ ਹੈਗਾ। ਇਹ ਜਿਹੜਾ ਮਨ ਹੈ, ਇਹਨੇ ਸਿਰਫ ਆਪਣੇ ਮੂਲ 'ਚ ਸਮਾਉਣਾ। ਇਹਦਾ ਧਿਆਨ ਮਨ ਨੇ ਜਿਹੜਾ ਆਪਣੇ ਮੂਲ ਦਾ ਧਿਆਨ ਕਰਨਾ, ਮੂਲ ਨੇ ਅੱਗੇ ਹੁਕਮ ਦਾ ਕਰਨਾ ਹੈਗਾ। ਸਰੀਰ ਨੂੰ ਯੂਜ਼ ਕਰਦਾ ਮਨ, ਇਹਦੇ ਧਿਆਨ ਆਪਣੇ ਅੰਤਰਮੁਖੀ ਹੋਣਾ ਹੈ, ਹੋਰ ਇਹਨੇ ਬਾਹਰ ਨਹੀਂ ਕਿਤੇ ਧਿਆਨ ਲਾਉਣਾ। ਜੇ ਅੰਤਰਮੁਖੀ ਹੋ ਗਿਆ, ਫਿਰ ਗਾਹਾਂ ਸਾਰੀਆਂ ਤਾਰਾਂ ਅੱਗੇ ਪਤਾ ਲੱਗੂਗਾ। ਇਸ ਤਰ੍ਹਾਂ ਧੀਰਜ ਧਰਮ ਧਰਣੀ ਧਰ ਟੇਕ, ਜਿਹਨੇ ਸਾਰਾ ਹਿਰਦੇ ਨੂੰ ਧਾਰਨ ਕੀਤਾ ਹੋਇਆ, ਟੇਕ ਰੱਖਣੀ ਹੈ, ਹੁਕਮ ਦੀ ਟੇਕ ਰੱਖਣੀ ਹੈ, ਹੁਕਮ 'ਤੇ ਵਿਸ਼ਵਾਸ ਕਰਨਾ ਹੈਗਾ ਜਾਂ ਹੁਕਮ ਨੂੰ ਹੀ ਸਮਝਣਾ ਹੈ। ਜਤ ਸਤ ਸੰਜਮ ਹਿਰਦੇ ਸਮਾਏ, ਚੌਥੇ ਪਦ ਕੋ ਜੇ ਮਨ ਪਤੀ ਆਏ। ਕਹਿੰਦੇ ਯਤਨ, ਜੇ ਸੱਚ ਦਾ ਯਤਨ ਕਰੇ ਇਹ। ਸੰਜਮ ਦਾ ਮਤਲਬ ਹੁੰਦਾ ਥੋੜ੍ਹਾ ਥੋੜ੍ਹਾ ਕਰਕੇ ਗਿਆਨ ਲੈਂਦਾ ਰਹੇ ਅਤੇ ਉਹ ਹਿਰਦੇ ਵਿੱਚ ਸਮਾਈ ਜਾਵੇ, ਭਾਵ ਉਹਨੂੰ ਹਿਰਦੇ ਵਿੱਚ ਧਾਰਨ ਕਰੀ ਜਾਵੇ। ਜਿਵੇਂ ਕਿ ਗੁਣਾਂ ਦੀ ਸਮਝ ਆਉਂਦੀ ਹੈ ਕਿ ਇਹ ਜਿਹੜਾ ਗੁਣ ਚੰਗੇ ਹੈ, ਕਿ ਕਿਸੇ ਨਾਲ ਵੈਰ ਨਹੀਂ ਕਰਨਾ, ਈਰਖਾ ਨਹੀਂ ਕਰਨੀ, ਸੱਚ ਬੋਲਣਾ, ਉਹਨੂੰ ਹਿਰਦੇ ਵਿੱਚ ਧਾਰਨ ਕਰੇਗਾ। ਉਹਦੇ ਨਾਲ ਇਹਦਾ ਸੰਜਮ ਹੋਏਗਾ, ਥੋੜ੍ਹਾ ਥੋੜ੍ਹਾ ਗਿਆਨ ਵੱਧਦਾ ਜਾਏਗਾ, ਕਿਉਂਕਿ ਗੁਣਮੈ ਗਿਆਨ ਪ੍ਰਾਪਤ। ਜੇ ਗੁਣਾਂ ਨੂੰ ਧਾਰਨ ਕਰਾਂਗੇ ਤਾਂ ਗਿਆਨ ਮਿਲਦਾ ਹੈਗਾ। ਕਹਿੰਦੇ ਚੌਥੇ ਪਦ ਕੋ ਜੇ ਮਨ ਪਤਾਏ। ਅਤੇ ਜੇ ਹਿਰਦੇ ਵਿੱਚ ਗੁਣਾਂ ਨੂੰ ਧਾਰਨ ਕਰੇਗਾ ਤਾਂ ਫਿਰ ਜਿਹੜਾ ਚੌਥਾ ਪਦ ਹੈਗਾ, ਉਹਦਾ ਜਿਹੜੀ ਮਨ ਨੂੰ ਫਿਰ ਸਮਝ ਆ ਜਾਊਗੀ ਕਿ ਫਿਰ ਜਿਹੜਾ ਚੌਥਾ, ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਪਹਿਲਾਂ ਇੱਕ ਹੋਣਾ, ਜਦੋਂ ਇੱਕ ਹੋਣਾ ਫਿਰ ਇਹਨੇ ਗੁਰਬਾਣੀ ਦੇ ਗਿਆਨ ਨੂੰ ਸਮਝਣਾ ਹੈ। ਜਿਵੇਂ ਜਿਵੇਂ ਸਮਝਣਾ, ਇਹਦੇ ਗਿਆਨ ਅੰਦਰੋਂ ਪੈਦਾ ਹੋਣਾ, ਫਿਰ ਜਿਹੜੀਆਂ ਇਹਦੀਆਂ ਪੱਤੀਆਂ ਇਹਦੇ 'ਤੇ ਹੋਰ ਇਹਨੂੰ ਫੁੱਲ ਫਲ ਲੱਗਣੇ ਹੈਗੇ। ਇਸ ਤਰ੍ਹਾਂ ਜਿਹੜਾ ਚੌਥਾ ਪਦ ਇਹਦਾ ਫਿਰ ਸ਼ੁਰੂ ਹੋਣਾ, ਜੇ ਇਹ ਸੱਚ ਨੂੰ ਸਮਝਣ ਦਾ ਯਤਨ ਕਰਦਾ ਹੈ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ, ਮੰਨ ਕੇ ਉਹਦੇ 'ਤੇ ਚੱਲਦਾ ਹੈਗਾ, ਹਿਰਦੇ ਵਿੱਚ ਧਾਰਨ ਕਰਦਾ ਗਿਆਨ ਨੂੰ, ਗੁਣਾਂ ਨੂੰ, ਤਾਂ ਫਿਰ ਜਿਹੜਾ ਚੌਥੇ ਪਦ ਨੂੰ ਮਨ ਜਿਹੜਾ ਫਿਰ ਉਹ ਮੰਨ ਜਾਂਦਾ ਹੈ। ਤਾਂ ਫਿਰ ਇਹ ਮਨ ਜਿਹੜਾ ਹੈ, ਮਨ ਜੀਤੇ ਜਗ ਜੀਤ, ਮਨ ਮਾਇਆ ਦੀਆਂ ਇੱਛਾਵਾਂ ਛੱਡ ਦਿੰਦਾ ਹੈ, ਮਨ ਖਿੜਿਆ ਹਰਿਆ ਬਾਗ ਹੋ ਜਾਂਦਾ ਹੈ। ਸਾਚੇ ਨਿਰਮਲ ਮੈਲ ਨਾ ਲਾਗੇ, ਗੁਰ ਕੇ ਸ਼ਬਦੀ ਭਰਮ ਭਉ ਭਾਗੇ। ਜੇ ਆਪਾਂ ਸੱਚ ਦੀ ਵਿਚਾਰ ਕਰਦੇ ਹਾਂ ਤਾਂ ਉਹਦੇ ਨਾਲ ਜਿਹੜਾ ਮਨ ਨਿਰਮਲ ਹੁੰਦਾ ਹੈ ਅਤੇ ਉਹਨੂੰ ਮੈਲ ਨਹੀਂ ਲੱਗਦੀ।
ਸੱਚ ਨਾ ਲਾਗੇ ਮੈਲ ਕਿਆ ਮੁੱਲ ਧੋਈ ਹੈ, ਗੁਣਾ ਹਾਰ ਪਰੋਈ ਕਿਸ ਕੋ ਰੋਈ ਹੈ। ਜਿਹੜਾ ਸੱਚ ਉਹਨੂੰ ਮੈਲ ਨਹੀਂ ਲੱਗਦੀ, ਇਸੇ ਕਰਕੇ ਆਪਾਂ ਜਿਹੜਾ ਸੱਚ ਦੇ ਗਿਆਨ ਦੇ ਨਾਲ ਜਿਹੜਾ ਮਨ ਨੂੰ ਧੋਂਦੇ ਆ, ਅਤੇ ਉਹਦੇ ਨਾਲ ਕੀ ਹੁੰਦਾ ਕਿ ਗੁਣਾ ਜਿਹੜੇ ਨੂੰ ਗੁਣਾਂ ਦੀ ਸਮਝ ਆਉਂਦੀ ਤਾਂ ਉਹ ਗੁਣਾਂ ਦਾ ਹਾਰ ਪਰਾਉਂਦਾ ਹੈ। ਸਰਬ ਗੁਣਾ ਗਲ ਹਾਰ, ਉਹ ਗੁਣਾਂ ਵਾਲਾ ਹਾਰ ਜਿਹੜਾ ਗਲ ਵਿੱਚ ਭਾਵ ਹਿਰਦੇ ਵਿੱਚ ਗੁਣਾਂ ਨੂੰ ਧਾਰਨ ਕਰਦਾ ਹੈ। ਇਸ ਤਰ੍ਹਾਂ ਗੁਰੂ ਦੇ ਸ਼ਬਦਾਂ ਦੁਆਰਾ, ਗੁਰੂ ਦੇ ਬਚਨਾਂ ਦੁਆਰਾ ਇਹਦਾ ਭਰਮ ਹੈਗਾ, ਭਰਮ ਦਾ ਜਿਹੜਾ ਭਾਵ ਹੈ ਉਹ ਭੱਜ ਜਾਂਦਾ ਹੈ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਜਿਹੜੀ ਸੂਰਤੀ ਹੈਗੀ ਆ, ਸੂਰਤ ਭਾਵ ਜਿਹੜਾ ਹਿਰਦਾ ਹੈਗਾ, ਮੂਰਤ ਭਾਵ ਜਿਹੜਾ ਮਨ ਹੈਗਾ, ਆਦਿ ਅਨੂਪ ਜਿਹੜਾ ਆਪਣਾ ਆਦਿ ਸੱਚ ਹੈਗਾ, ਆਪਣਾ ਜਿਹੜਾ ਮੂਲ ਹੈਗਾ, ਅਨੂਪ ਰੂਪ ਹੈਗਾ, ਉਹਦਾ ਇਹ ਸਾਰਾ ਕੁਛ ਹੈਗਾ। ਭੁਲੇਖੇ ਕਰਕੇ ਆਪਾਂ ਕਹਿੰਦੇ ਤਨ ਮਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਹੁਣ ਆਵਣ ਜਾਣਾ ਜਦੋਂ ਇਹਨੂੰ ਆਪਣਾ ਮੰਨ ਲੈਂਦਾ ਕਿ ਮੇਰਾ ਹੀ ਸਰੀਰ ਹੈਗਾ, ਮੈਂ ਹੀ ਹੈਗਾ, ਹੰਕਾਰ ਪੈਦਾ ਕਰ ਲੈਂਦਾ, ਉਹਦੇ ਕਰਕੇ ਜਿਹੜਾ ਇਹ ਸੂਰਤੀ ਮੂਰਤੀ ਆਦਿ ਅਨੂਪ ਨਹੀਂ ਰਹਿੰਦੀ, ਇਹ ਅਕਾਲ ਮੂਰਤ ਨਹੀਂ ਰਹਿੰਦੀ, ਇਹ ਸਰੀਰ ਨੂੰ ਹੀ ਆਪਣੀ ਮੂਰਤੀ ਸਮਝਣ ਲੱਗ ਜਾਂਦਾ ਹੈਗਾ। ਨਾਨਕ ਜਾਚੇ ਸਾਚ ਸਰੂਪ, ਨਾਨਕ ਜੀ ਕਹਿੰਦੇ ਹਨ ਕਿ ਅਸੀਂ ਤਾਂ ਪਰਮੇਸ਼ਰ ਤੋਂ ਸੱਚ ਸਰੂਪ ਦੀ ਹੀ ਇੱਛਾ ਰੱਖਦੇ ਹਾਂ, ਸੱਚ ਸਰੂਪ ਹੀ ਮੰਗਦੇ ਹਾਂ। ਅਤੇ ਜਿਹੜੀ ਸੂਰਤੀ ਅਤੇ ਮੂਰਤ ਜਿਹੜੀ ਉਹ ਅਨੂਪ ਹੈਗੀ ਆ, ਜਿਵੇਂ ਕਿ ਉਹ ਰੂਪ ਤੇਰਾ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਹੁਣ ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਹੁਣ ਪਾਰ ਬ੍ਰਹਮ ਜਿਹੜਾ ਹੈਗਾ ਉਹ ਅਗੰਮ ਅਗਾਧ ਹੈ, ਮਨੁੱਖੀ ਬੁੱਧੀ ਪਕੜ ਤੋਂ ਪਰੇ ਹੈ। ਅਤੇ ਇਸ ਕਰਕੇ ਜਿਹੜਾ ਹੈਗਾ ਗੁਰਬਾਣੀ ਦੇ ਖੁਰ ਵਚਨ ਵੀ ਆਉਂਦਾ ਹੈ, ਦਾਤ ਜੋਤ ਸਭ ਸੂਰਤ ਤੇਰੀ। ਦਾਤ ਵੀ ਅਤੇ ਜੋਤ ਵੀ ਸਭ ਸੂਰਤ ਤੇਰੀ ਹੈਗੀ ਆ। ਬਹੁਤ ਸਿਆਣਪ ਹਉਮੈ ਮੇਰੀ, ਜਿਹੜੀ ਸਿਆਣਪਾਂ ਜ਼ਿਆਦੀਆਂ ਜਿਹੜੀਆਂ ਹੈਗੀਆਂ ਹਉਮੈ ਉਹ ਮੇਰੀ ਹੈਗੀ ਆ। ਉਹਦੇ ਕਰਕੇ ਆਪਣੇ ਆਪ ਨੂੰ ਸਰੀਰ ਮੰਨਦਾ ਹੈ, ਅਸਲ ਵਿੱਚ ਹੈ ਤਾਂ ਸਾਰਾ ਕੁਛ ਸੱਚ ਦਾ ਹੀ। ਬੋਲੇ ਭਰਤਰੀ ਸਤ ਸਰੂਪ ਪਰਮ ਤੰਤ ਮੈਂ, ਰੇਖ ਨਾ ਰੂਪ। ਜਿਹੜਾ ਪਰਮ ਤੱਤ ਹੁੰਦਾ ਹੈ ਉਹਦਾ ਰੂਪ ਰੇਖ ਨਹੀਂ ਹੁੰਦਾ, ਅਨੂਪ ਹੁੰਦਾ ਹੈ। ਜਿਵੇਂ ਜੋਤ ਹੈ, ਜੋਤ ਦੀ ਕੋਈ ਫੋਟੋ ਥੋੜ੍ਹਾ ਬਣਾਈ ਜਾ ਸਕਦੀ ਹੈ। ਗੁਰਦੁਆਰੇ ਵਿੱਚ ਜੋਤ ਜਿਹੜੀ ਉਹਨੂੰ ਜੋਤ ਕਹਿਣਾ ਸ਼ੁਰੂ ਕਰ ਦਿੱਤਾ, ਦੀਵੇ ਦੀ ਜਿਹੜੀ ਲਾਈਟ ਉਹਨੂੰ ਜੋਤ ਕਹਿਣਾ ਸ਼ੁਰੂ ਕਰ ਦਿੱਤਾ। ਉਹਦੇ ਨਾਲ ਜਿਹੜਾ ਅਸਲੀ ਜੋਤ ਗਿਆਨ ਜੋਤ ਨੂੰ ਜਿਹੜਾ ਹੈਗਾ ਉਹ ਗੁਪਤ ਕਰ ਦਿੱਤਾ। ਅਤੇ ਆਪਾਂ ਜਿਹੜੇ ਲੋਕ ਜੋਤ ਵਿੱਚ ਹੀ ਜਦੋਂ ਵੀ ਕਿਸੇ ਗੁਰਦੁਆਰੇ ਜਾਂਦੇ, ਦੋ ਹੱਥ ਜੋੜ ਕੇ ਉਹਨੂੰ ਮੱਥੇ 'ਤੇ ਲਾਉਂਦੇ ਹੈਗੇ। ਇਹ ਸਾਰਾ ਪਖੰਡਵਾਦ ਇਹ ਸਾਡੇ ਗੁਰਬਾਣੀ ਦੇ ਗਲਤ ਅਰਥ ਕਰਨ ਕਰਕੇ ਹੋਇਆ ਹੈ। ਇਸ ਕਰਕੇ ਸੰਗਤ ਅੱਗੇ ਇਹੋ ਹੀ ਬੇਨਤੀ ਹੈ ਕਿ ਗੁਰਬਾਣੀ ਦੇ ਉਪਦੇਸ਼ ਨੂੰ ਸਮਝੋ, ਉਹਦੀ ਵਿਚਾਰ ਕਰੋ, ਤਾਂ ਹੀ ਉਹਦੇ ਵਿੱਚੋਂ ਆਪਾਂ ਨੂੰ ਤੱਤ ਮਿਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।